श्री नानक अंगद गुरु अमरदास पद बंद रामदास अर्जन गुरु बार श्री हर हरि राय हर कृष्ण गुरु तेग बहादुर दसवें गोविंद सिंह गुरु नाम चरण जिस मह अमृत ज्ञान है श्री गुरु ग्रंथ साहिब उदद श्री गुरु शब्द कमाए जिना तिन संतन को बंदना एक अंकारा सतगुरु वाहे गुरु जी की फतेह एक अंकारा सतगुरु ते प्रसाद सच हो वाहे गुरु जी की फतेह विघ्न विनाशन सो वाहे जी दोहरा हित खुदाए दशवंत दे कीजा कर्म न्याय गत प्राप्त होवे तुम्हे वाहे गुरु जी का खालसा वाहे गुरु जी की फतेह। पतत पावन भगत वत्सल कृपा निदान जुगो जुग अटल चवर शतर तख दे मालक साहिब श्री गुरु ग्रंथ साहिब महाराज दी परम पवित्र सत संगत हजूरी दे अंदर नौवें गुरुदेव शांति दे पुंज पर उपकारी तिलक जन्यू दे राखे साहिब सतगुरु श्री गुरु तेग बहादुर साहिब महाराज जी दे महान पावन पवित्र भजन बंदगी तप अस्थान गुरुद्वारा श्री भोरा साहिब जी पातशाही नौमी विखे संध्या दे समय सजी हुई लड़ीवार दीवाना दे अंदर हाजरियां भर रहे दर्शन दिदारे करके सेवावां करके लाहा प्राप्त कर रहे गुरु प्यारी खालसा साध संगत जी महाराज दी पावन बाणी दा वचन है भले अमरदास गुण तेरे तेरी मां तुहे बन आवै भलिया दी कुल दी श्रोमणी गुरु नानक साहिब जी दे तीसरे स्वरूप साहिब गुरु अमरदास साहिब जी महाराज 12 साल खडूर साहिब दे विच गुरु अंगद देव महाराज दूजे पातशाह दी हजूरी विच रह के सेवा कीती महाराज जी ने 72 वरियां दे शरीर दी उम्र सी 72 वरे दी अवस्था दे विच गुरु अमरदास साहिब जी महाराज गुरु अंगद देव पातशाह दे दरबार दे विच आए 12 साल अणथक सेवा कीती गुरु अंगद देव महाराज साहिब जी का बचन सत करके मनिया जदों सतगुरु अंगद देव महाराज जी दे कोल आए साहिबां ने पहले दिन आउण ते सत्कार कीता सेवा च भी ला लिया मुण के एक बरा पुछया तकर नहीं परख पहले दिन तो ही शुरू हो गई अपने को कोई आवे जावे आपां जे किसे नूं बुलाईए ना आप ही कह दिंदे कहिंदे आपां की लैणा उहदे कोलों कड़ा सानूं बुलाउंदा पर धन गुरु अमरदास साहिब गुरु अंगद देव महाराज कुछ नहीं पुछदे वचन बिलास नहीं करदे महाराज दी सेवा विच डटे रहे
हाँ इन्हें पूछा कुछ दिन बाद भी प्रशादा कितों छकते कहते महाराज लंगर चो सतगुरु साहब जी कहते प्रशादे छकनी आए लंगर चो सेवा कर आए तो महाराज का इन्ना ही वचन श्री गुरु अंगद देव जी का प्रशादा छकना बंद कर दिता। थोड़े क समय बाद फिर इन्नी पुछ हुई भी भोजन प्रशादा कितों छकते कहते महाराज जी संगत प्रशादा लंगर छकती है उन्होंने कद कदाई बद जाता है नहीं छकया जाता जूठ बद जाती है तो भांडे मांजदे वो मैं कट के तो उ छक लैंना। गुरु अंगद साहब ने फिर कसवटी लाई महाराज साहब जी कहते एक पासे सेवा दे दूजे पासे गुरु के लंगर का ही खाते वो बराबर करी जाते हिसाब किताब नाल दी नाल ही एडे एडे बड़े बड़े परचे पे। गुरु अमरदास साहब जी जिथे बिरध अवस्था शरीर की गागर जल दी भर के गोंदवाल साहब ब्यास दरिया के लैके आते रहे उसे गुरु के लंगर के वास्ते बालन भी लिया बर्तन मांजन की सेवा गुरु अंगद साहब जी के वस्त्र धोन की सेवा गल की भी सारा दिन रुझे रेंदे सेवा दे 12 साल की सेवा की 12वें साल जल लैन गए जदों बड़ा नेरी झखड़ आया बहुत तंगियां झल के पहुँच गए खड़ूर साहब जलाए की खड्डी नाल अड़के डिग पे फिर भी संभालिया अपने आप नु मल अखाड़े साहब वाले स्थान ते महाराज दे महल घर श्री गुरु अंगद साहब जी का पहुँचे मन में यह सी भी अज देर हो गई है गुरु साहब जिसे इनान करते पहले ही उसे खड़ोते हैं गुरु अंगद देव महाराज साहब सच्चे पातशाह ने इनान किया इनान करके पुछया पुरखा अज देर हो गई भुल की माफ़ी मंगी जो गुरु अंगद देव महाराज ने इनान कर लिया फिर कहते अपने हथे गुरु अमरदास साहब जी का भी इनान कराया बाहों फड़ लिया जिथे महाराज दूजे पातशाह रोज तख्त बैठते बाहों फड़ के गुरु अंगद देव महाराज साहब जी ने गुरु अमरदास जी ने अपने तख्त पर बिठाता बहनना बदोबदी बिठा दिता महाराज ये की साहब कहते बैठो इतने दसदे हाँ गरीब नवाज सतगुरु साहब जी ने बाबा बुढ़ा साहब जी ਨੂੰ ਕਿਹਾ ਵੀ ਲਿਆਓ ਲਾਓ ਤਿਲਕ ਗੁਰਤਾ ਗੱਦੀ ਦਾ ਗੱਦੀ ਦਾ ਤਿਲਕ ਲਾਇਆ 5 ਪੈਸੇ ਲਲੇਰ ਸਾਹਿਬ ਗੁਰੂ ਅੰਗਦ ਦੇਵ ਮਹਾਰਾਜ ਨੇ ਗੁਰੂ ਅਮਰਦਾਸ ਸਾਹਿਬ ਜੀ ਦੇ ਅੱਗੇ ਰੱਖੇ ਨਮਸਕਾਰ ਕੀਤੇ ਸਾਰਿਆਂ ਨੂੰ ਆਗਿਆ ਕਰਤੇ ਅੱਜ ਤੋਂ ਬਾਅਦ ਸਾਡਾ ਰੂਪ ਗੁਰੂ ਅਮਰਦਾਸ ਸਾਹਿਬ ਜੀ ਨੂੰ ਕਰਕੇ ਜਾਣਨਾ ਗੁਰਤਾ ਗੱਦੀ ਦੇ ਮਾਲਕ ਇਹ ਹੋਣਗੇ 1609 ਬਿਕਰਮੀ ਸੰਮਤ ਦੇ ਵਿੱਚ महाराज गुरु अमरदास साहब जी ने चेत सुधी एकम गुरु अंगद देव महाराज के ज्योति जोत समाउण तो 3 दिन पहला चेत सुधी चौथ वाले दिन गुरु अंगद देव महाराज जी ज्योति जोत समाए अपने सचखंड जाण तो 3 दिन पहला महाराज गुरु अमरदास साहब जी ने गुरता गद्दी बख्श के गरीब नवाज साहब जी ने तीसरे थान पर गुरु थाप दिता। महाराज साहब जी ने जिवें गुरियाई बख्शी भाई गुरदास जी ने लिखिया ना लैने पाई नानको देनी अमरदास कर आई भी जो गुरु नानक साहब को गुरियाई गुरु अंगद देव महाराज ने प्राप्त की सी वो गुरता गद्दी की दात गुरु अमरदास साहब जी ने 84 वरिया की उम्र प्राप्त हुई। धन गुरु अमरदास साहब जी का अज गुरता गद्दी दिहाड़ा है चेत सुधी एकम है मस्या तो अगला दिन ये चानने पक्ष के गुरु हरकृष्ण साहब जी का भी ज्योति जोत दिहाड़ा गुरु तेग बहादुर साहब जी का भी गुरगद्दी दिहाड़ा साचा गुरु लादुरे दिहाड़ा ये चानने पक्ष में आते हैं चेत महीने के आओ साहब गुरु अमरदास साहब जी के चरणों से नमस्कार करद्या हो चल रही लड़ी वार गुरु इतिहास की कथा जिदे गुरु नानक देव महाराज साहब की महिमा
गुरु साहब के जीवन के प्रसंग चल रहे ने सरवण करिए। कल आप जी ने प्रसंग सरवण किया जिवे सिद्धा ने छल किया सी। गोरख माता जी का नाम से भी धरती किहदी है, एक बच्चे नूं विच टोए च बिठा के ते दो रां बुलाया भी धरती मैं सिद्धा दी है। तीजी यार बोलिया ही नहीं बच्चा महाराज गुरु नानक साहब के बचन होण करके मरे नूं कढ़िया सिद्ध शर्मिंदे होए। प्राणनाथ मंगलनाथ ने बेनती करके बच्चा जिउंदा कराया अते गोरखनाथ दी एक मुंदरा ते खड़ा वापस दवाई। सिद्ध सारे शर्मिंदे होके गए। गुरु नानक साहब जी का प्रताप होया, नानक मता नाम प्रसिद्ध होया जिन्हों पहला गोरख मता कहिंदे सी। इतों महाराज चल के दिल्ली आए, नानक प्याओ वाले थां ते जल पियाउण दी मर्यादा आरंभ की भी जे किसी को कुछ नहीं हैगा तो जल ही छका दो, ये भी बड़ा वड्डा दान हुंदा है। इत्थे ही एक महावत हाथी मरिया सी पातशाह सिकंदर लोधी दा रोई जावे। महाराज कहिंदे क्यों रोना? कहिंदे जी बादशाह दा हाथी मर गया। कहिंदे उहदा मरिया रोवे उह तूं क्यों रोना? कहिंदे भी मैं तां रोना भी मेरा काम मेरे सिर ते चलदा सी, परिवार पलदा सी। महाराज साहब जी दे चरनी पै गया। महाराज कृपा करो, सतगुरां ने जल छिड़क के भाई मरदाने दे राहीं हाथी जिउंदा करता। बादशाह काजी नूं खबर होई, उह पीर दे समेत बाग च आया। काजी कहिंदा तुसीं जिंदा कीता मार के विखाओ। महाराज कहिंदे जिन्हें जिंदा कीता जे उहनूं पाया ते मर जूगा, उस वेले हाथी फिर मर गया। बाद विच महावत भी रोण लग पिया। पीर सी निजामदीन कहण लगा महाराज जिंदा कर दो। सतगुरु कहिंदे हुण नहीं, इहने कहा ते तां मरिया। महावत कहिंदा महाराज इहदा की गया, मारिया ते मैं गरीब गया, कृपा करो पातशाह। महाराज गुरु नानक साहब जी दयालू बड़े ने, सतगुरां ने दूजी वरां जल छिड़का के भाई मरदाने दे राहीं सतनाम वाहिगुरु कहिंदे आया हाथी जिउंदा कर दिता। बादशाह ने काजी ने उपदेश मंगिया, साहिबां ने उपदेश दिता है भी धर्म का न्याय करो, काजी रिश्वत ना लई, सिमरन करो। ये महाराज पवित्र उपदेश उन्हां नूं बख्श रहे ने। उपदेश बख्श के इत्थों सतगुरु साहब अगे करनाल वाले पासे नूं गए। ये कथा आ रही है। साहिब गुरु नानक देव महाराज के चरण कमलों का ध्यान धारीए, रसना करो पवित्र लवाओ हाजरी। सारी संगत आखो सतनाम श्री वाहे गुरु, सतनाम श्री वाहे गुरु। धन गुरु नानक देव महाराज साहब जी ने, बादशाह ने, पीर ने, काजी ने कहा सी उपदेश देवो, सतगुरां ने नाम जपण का उपदेश दिता। ये भी कहा भी धर्मी बनो, श्रद्धा रखो हिरदे, श्रद्धा के वेड़े पार हन। ते नाल कहिंदे भी खुदा वास्ते जिहड़ी कोई किरत कमाई करदे हुंदे उहदे वास उहदे विचों दसवंध कढ़िया करो, ते न्याय धर्म का करिया करो। धर्म का न्याय, बेइंसाफी नहीं करनी। जिवें कल इत्थे आपां विचारिया ही सी, महाराज कह रहे भी बेइंसाफी नहीं करनी, प्रजा नाल धक्का नहीं करना, जुल्म नहीं करना। जे न्याय धर्म दा करोगे इन्ने जी तुहाडी कल्याण हो जावेगी। एदा किरत कमाउंदिआं होइआ उहदे विचों हिस्सा कढ़िआ करो, लोड़वंदां नूं दिआ करो, मदद करिआ करो लोड़वंदां दी। सोहणा उपदेश साहिब गुरु नानक देव पातशाह ने सिकंदर लोधी नूं ते उहदे काजी नूं दित्ता। कर संतोख तहां सब ही का, सारिआं दे हिरदिआं दे विच संतोख महाराज जी ने बख्श दित्ता। महाराज गुरु नानक देव साहिब जी बरियाई हुंदा वी मल्लो मली उहनां तों विदिआ हो गए, उह जाण नहीं सी दिंदे। कहिंदे अजे होर रहो महाराज, होर रहो। साहिब कहिंदे साडे ते काम बड़े, कारज बड़े करन वाले ने। ਇਹਦਾ ਕਹਿੰਦਿਆਂ ਕਹਿੰਦਿਆਂ ਹੀ ਵੀ ਤੁਸੀਂ ਨਾਮ ਜਪਿਆ ਕਰੋ ਅਤੇ ਪਰਮੇਸ਼ੁਰ ਨੂੰ ਅੰਗ ਸੰਗ ਜਾਣੋ, ਅਸੀਂ ਵੀ ਹਾਜ਼ਰ ਨਾਜ਼ਰੀ ਹੈ।
सतगुरु जी दिल्ली तो विदया हो गए। जगत दे मालक गुरु नानक देव महाराज ने इथों करनाल वल नूं गमन कीता। साहिब जी लाहौर नूं चल पे सी दिल्ली तों, ते आउंदे आउंदे रस्ते करनाल दे महाराज ने कौतक कीता। ਉਹ ਕੌਤਕ ਕੀ ਕੀਤਾ ਵੀ ਜਦੋਂ ਗੁਰੂ ਸਾਹਿਬ ਜੀ ਨੇ ਕੁਝ ਕੌਤਕ ਕਰਨਾ ਹੋਵੇ ਨਾ ਤੇ ਉਹ ਭਾਈ ਮਰਦਾਨੇ ਦੇ ਉੱਤੇ ਪ੍ਰੇਰਣਾ ਕਰਕੇ ਉਹਦਾ ਮਨ ਫੇਰ ਦਿੰਦੇ ਸੀ। ਤੁਰੇ ਆਉਣ ਕਰਨਾਲ ਨੂੰ ਦਿੱਲੀ ਤੋਂ ਤੇ ਭਾਈ ਮਰਦਾਨੇ ਦੇ ਮਨ ਦੇ ਵਿੱਚ ਮਨੋਰਥ ਆ ਗਿਆ, ਉਹਦੇ ਮਨ ਦੇ ਵਿੱਚ ਫੁਰਨਾ ਉਠਾਇਆ। ਕਹਿਣ ਲੱਗਾ ਵੀ ਗੁਰੂ ਨਾਨਕ ਸਾਹਿਬ ਜੀ ਜਿੱਥੇ ਵੀ ਜਾਂਦੇ ਹੈ ਇਹਨਾਂ ਦੀ ਬੜੀ ਮਾਨਤਾ ਹੁੰਦੀ ਹੈ, ਤੇ ਮੈਂ ਵੀ ਤੇ ਮਹਾਰਾਜ ਦਾ ਸਿੱਖ ਹੈ ਵੀ ਮੇਰੀ ਏਦਾਂ ਮਹਾਨ ਤੋਂ ਮਹਾਨ ਮੰਤਾ ਕਿਵੇਂ ਹੋਵੇ, ਮੈਂ ਕਿਵੇਂ ਬਾਬਾ ਬਣਾ। ਆ ਵੀ ਜੇ ਜਿਹੜਾ ਵੀ ਆਉਂਦਾ ਵੀ ਗੁਰੂ ਨਾਨਕ ਸਾਹਿਬ ਦੇ ਚਰਨਾਂ ਤੇ ਨਮਸਕਾਰ ਕਰਦੇ, ਇਹ ਕੋਈ ਬਰਾਬਰੀ ਦਾ ਖਿਆਲ ਨਹੀਂ ਸੀ। ਉਂਝ ਹੀ ਭੋਲਾ ਭਾਵ ਸੀ ਨਾ ਭਾਈ ਮਰਦਾਨਾ ਜੀ, ਉਹ ਵੀ ਤਾਂ ਬਹੁਤ ਹੀ ਅੰਦਰੋਂ ਸਰਲ ਸੁਭਾਅ ਵਾਲੇ ਸਨ, ਕੋਈ ਵਲ ਛਲ ਨਹੀਂ ਸੀ ਹੈਗਾ। ਤੇ ਭਾਈ ਮਰਦਾਨਾ ਜੀ ਦੇ ਮਨ ਵਿੱਚ ਇਹ ਫੁਰਨਾ ਹੀ ਆਇਆ ਕਿ ਗੁਰੂ ਨਾਨਕ ਸਾਹਿਬ ਜੀ ਜਿੱਥੇ ਜਾਂਦੇ ਆ ਸਾਰੇ ਇਹਨਾਂ ਨੂੰ ਮੱਥਾ ਟੇਕੀ ਜਾਂਦੇ ਆ, ਇਹਨਾਂ ਨੂੰ ਨਮਸਕਾਰਾਂ ਹੁੰਦੀਆਂ, ਇਹਨਾਂ ਦੀ ਪੂਜਾ ਹੁੰਦੀ ਹੈ, ਸਭ ਇਹਨਾਂ ਅੱਗੇ ਹੱਥ ਜੋੜਦੇ ਆ। ਅਤੇ ਕਹਿੰਦੇ ਕੋਈ ਸਮਾਂ ਆਊਗਾ ਵੀ ਮੇਰੀ ਵੀ ਪੂਜਾ ਹੋਵੇ, ਲੋਕ ਮੇਰੇ ਵੀ ਕਹਿੰਦੇ ਆ ਕੇ ਮੱਥਾ ਟੇਕਿਆ ਕਰਨ। ਮੁਝਕੋ ਬੰਦੇ ਸਭ ਨਰ ਨਾਰੇ, ਵੀ ਸਭ ਮਾਈ ਭਾਈ ਮੈਨੂੰ ਕਿਵੇਂ ਆ ਕੇ ਵੰਦਨਾ ਕਰਨ। ਤੇ ਸੋਹਣੀਆਂ ਸੋਹਣੀਆਂ ਭੇਟਾਵਾਂ ਮੇਰੇ ਅੱਗੇ ਰੱਖਣ, ਨਾਲੇ ਮੈਨੂੰ ਮੱਥੇ ਟੇਕਣ, ਵੀ ਇਹੋ ਜਿਹਾ ਵੀ ਕੋਈ ਸਮਾਂ ਆਊਗਾ ਵੀ ਮੈਂ ਸੋਹਣੇ ਉੱਚੇ ਥਾਂ ਤੇ ਬਵਾਂ, ਸਾਰੇ ਆ ਕੇ ਮੇਰੇ ਅੱਗੇ ਪਦਾਰਥ ਰੱਖਣ, ਭੇਟਾ ਰੱਖਣ, ਤੇ ਮੈਂ ਉੱਥੇ ਬੈਠਾ ਨਮਸਕਾਰਾਂ ਕਰਾਵਾਂ। ਧੰਨ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਭਾਈ ਮਰਦਾਨੇ ਦੇ ਅੰਦਰ ਦੀ ਗੱਲ ਜਾਣਗੇ ਵੀ ਸਿੱਖ ਦੇ ਮਨ ਦੇ ਫੁਰਨਾ ਹੈ ਵੀ ਜਿੱਦਾਂ ਗੁਰੂ ਨਾਨਕ ਸਾਹਿਬ ਨੂੰ ਮੱਥੇ ਟਿਕਦੇ ਹੈ, ਇਹਦਾ ਮੈਨੂੰ ਵੀ ਮੱਥਾ ਟਿਕੂਗਾ ਜਾਂ ਨਹੀਂ ਟਿਕੂਗਾ। ਮਹਾਰਾਜ ਸਾਹਿਬ ਜੀ ਮੁਸਕਰਾਏ ਤੇ ਮੁਸਕਰਾਉਂਦੇ ਹੋਇਆ ਬਹੁਤ ਹੀ ਮਿੱਠੀ ਬਾਣੀ ਕਹੀ। ਇਹ ਨਹੀਂ ਵੀ ਸਤਿਗੁਰੂ ਸਾਹਿਬ ਨਾਰਾਜ਼ ਹੋ ਗਏ ਵੀ ਹੁਣ ਤੂੰ ਸਾਡੀ ਬਰਾਬਰੀ ਕਰੇਗਾ। ਮਹਾਰਾਜ ਸਾਹਿਬ ਬੜੇ ਖੁਸ਼ ਹੋਏ, ਬੜੇ ਮੁਸਕਰਾਏ ਵੀ ਇਹ ਮਰਦਾਨੇ ਦੇ ਕਿੱਦਾਂ ਦਾ ਖਿਆਲ ਆਇਆ ਮਨ ਵਿੱਚ। ਸਤਿਗੁਰੂ ਕਹਿੰਦੇ ਮਰਦਾਨਿਆ ਜੋ ਤੂੰ ਆਪਣੇ ਹਿਰਦੇ ਚ ਵਿਚਾਰ ਕਰਦਾ ਤੁਰਿਆ ਆਇਆ ਰਿਹਾ ਨਾ ਸਾਡੇ ਮਗਰ, ਕੋਈ ਨੀ ਹੈ ਥੋੜੀ ਧੀਰਜ ਕਰ ਵੀ ਅੱਗੇ ਇੱਕ ਨਗਰ ਆਉਣ ਵਾਲਾ ਹੈ ਕਰਨਾਲ ਸ਼ਹਿਰ, ਉੱਥੇ ਪਹੁੰਚ ਕੇ ਤੇ ਜੋ ਤੇਰਾ ਮਨ ਭਾਉਂਦਾ ਹੈ ਨਾ ਜੋ ਤੂੰ ਚਾਹੁੰਦਾ ਤੈਨੂੰ ਉਹੀ ਮਿਲ ਜਾਵੇਗਾ। ਪਰ ਉਂਝ ਤੈਨੂੰ ਦੱਸਦੇ ਆ ਵੀ ਇਹ ਜਿਹੜਾ ਸਾਰਾ ਕੁਝ ਹੈ ਨਾ ਜਿਹੜੀ ਝੂਠੀ ਜੀ ਪ੍ਰਭਤਾ ਕਰਾਉਣੀ ਹੈ ਇਹ ਸਭ ਕੁਝ ਝੂਠੀ ਹੈ, ਇਹਦੇ ਨਾਲ ਪ੍ਰਲੋਕ ਦਾ ਕੰਮ ਨਹੀਂ ਕੋਈ ਸਰਦਾ। ਮਹਾਰਾਜ ਸਾਹਿਬ ਜੀ ਕਹਿਣ ਲੱਗੇ ਵੀ ਜਿਹੜੇ ਤੇਰੇ ਮਨ 'ਚ ਖਿਆਲ ਆ ਰਹੇ ਨੇ ਨਾ ਇਹ ਗੱਲਾਂ ਹੈਗੀਆਂ ਸਭ ਝੂਠੀਆਂ ਹੀ, ਐਵੇਂ ਬੱਲੇ ਬੱਲੇ ਹੀ ਹੈ, ਇਹਦੇ ਨਾਲ ਪ੍ਰਲੋਕ ਨਹੀਂ ਸੁਧਰਦਾ। ਤੇ ਸਗੋਂ ਜਿਹੜੇ ਪਦਾਰਥ ਹੈ ਇਹ ਸਿੱਖ ਸੇਵਕ ਬਣਨੇ, ਬਹੁਤੀਆਂ ਨਮਸਕਾਰਾਂ ਕੋਈ ਬੰਦਾ ਕਰਾਉਣ ਲੱਗ ਪਏ, ਕੋਈ ਮਨੁੱਖ ਵੱਡਾ ਬਣ ਕੇ ਵਿਖਾਵੇ, ਇਹ ਤਾਂ ਪ੍ਰਲੋਕ ਦੇ ਮੁਕਤੀ ਦੇ ਰਾਹ ਦੇ ਵਿੱਚ ਰੁਕਾਵਟਾਂ ਪੈ ਜਾਂਦੀਆਂ ਨੇ, ਕਿਉਂਕਿ ਜਿਹੜਾ ਜੀਵ ਹੈ ਨਾ ਉਹ ਜਗਤ ਦੇ ਸਦਾ ਹੀ ਵਡਿਆਈ ਚਾਹੁੰਦਾ ਰਹਿੰਦਾ, ਹਰ ਇੱਕ ਨੂੰ ਹੁੰਦਾ ਵੀ ਮੇਰੀ ਵਡਿਆਈ ਹੋਵੇ, ਮੇਰੀ ਪ੍ਰਭੂਤਾ ਹੋਵੇ, ਮੇਰੀ ਜੈ ਜੈਕਾਰ ਹੋਵੇ, ਲੋਕ ਮੇਰੇ ਅੱਗੇ ਝੁਕਣ, ਮੇਰਾ ਕਹਿਆ ਮੰਨਣ, ਜਿੱਦਾਂ ਮੈਂ ਕਹਾਂ ਉਸੇ ਤਰ੍ਹਾਂ ਕਰਨ, ਇਹ ਵਡਿਆਈਆਂ ਮਨੁੱਖ ਚਾਹੁੰਦਾ ਰਹਿੰਦਾ ਹੈ। ਪਾਤਸ਼ਾਹ ਜੀ ਕਹਿੰਦੇ ਵੀ ਅਲਪ ਕਾਲ ਜਿਸ ਬੀਜ ਰਹਾਏ, ਜਿਸ ਜਗਤ ਦੇ ਥੋੜਾ ਚਿਰ ਰਹਿਣਾ ਹੈ ਨਾ ਮਨੁੱਖ ਨੇ, ਇਹ ਇਸ ਥੋੜੇ ਜਿਹੇ ਸਮੇਂ ਦੇ ਵਿੱਚ ਕਈ ਕੁਝ ਸੋਚੀ ਬੈਠਾ ਰਹਿੰਦਾ ਹੈ ਵੀ ਮੈਨੂੰ ਆਹ ਵੀ ਮਿਲ ਜੇ ਤੇ ਮੇਰਾ ਆਹ ਵੀ ਕੰਮ ਬਣ ਜੇ, ਜਿੱਥੇ ਥੋੜਾ ਚਿਰ ਰਹਿਣਾ ਉਹਦੇ ਬਾਰੇ ਬੜੀਆਂ ਵਿਚਾਰਾਂ ਕਰਦਾ, ਤੇ ਪਰ ਜਿੱਥੇ ਜਾ ਕੇ ਕਹਿੰਦੇ ਵੀ ਸੁੱਖ ਪ੍ਰਾਪਤ ਹੋਣਾ ਸੀ, ਜੈ ਜਾਵਨ ਲਹਿਨੋ ਸੁੱਖ ਭਾਰੇ, ਕਹਿੰਦੇ ਵੀ ਜਿੱਥੇ ਜਾ ਕੇ ਮੁਕਤੀ ਪ੍ਰਾਪਤ ਹੋਣੀ ਸੀ, ਜਿਸ ਜਗਤ ਦੇ ਵਿੱਚੋਂ ਚਲਿਆ ਜਾਣਾ ਹੈ
जिस थां ते जाके जे नाम जपिया होवे ते फिर सुख मिलना है। ਉਥੋਂ ਦੀ ਕਹਿੰਦੇ ਗੱਤ ਹਾਲਤ ਵਿਚਾਰ ਨਹੀਂ ਕਰਦਾ ਮਨੁੱਖ ਵੀ ਜੇ ਮੈਂ ਕੋਈ ਨਾਮ ਸੇਵਾ ਸਿਮਰਨ ਕਰਾਂਗਾ ਤੇ ਤਾਂ ਹੀ ਸੁੱਖ ਹੋਵੇਗਾ ਪਰਲੋਕ ਵਿੱਚ। ਧੰਨ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਭਾਈ ਮਰਦਾਨੇ, ਜਿਹੜਾ ਕੋਈ ਮਨੁੱਖ ਮਾਨਹੀਨ ਰਹਿੰਦਾ ਹੈ ਨਾ, ਭਾਵ ਨਿਮਰਤਾ ਦੇ ਵਿੱਚ ਰਹਿੰਦਾ ਹੈ, ਦਿਲੋਂ ਨਿਮਰਤਾ ਧਾਰ ਕੇ ਰਹਿੰਦਾ ਹੈ, ਉਹ ਕਹਿੰਦੇ ਵੀ ਉਹਨੂੰ ਪਰਲੋਕ ਦੇ ਵਿੱਚ ਮਾਨ ਸਨਮਾਨ ਪ੍ਰਾਪਤ ਹੋ ਜਾਂਦਾ ਹੈ। ਉਹਦਾ ਸੰਸਾਰ ਦੇ ਜਿਹੜਾ ਨਿਮਰਤਾ ਧਾਰ ਕੇ ਰੱਖੇ, ਦਿਲੀ ਨਿਮਰਤਾ, ਕੋਈ ਹਉਮੈ ਨਹੀਂ, ਕੋਈ ਮੈਂ ਮੇਰੀ ਨਹੀਂ, ਜਿਹੜਾ ਨਿਮਰ ਹੋ ਕੇ ਰਹਿੰਦਾ ਉਹਦੀ ਪਰਲੋਕ ਦੇ ਜਾਂ ਅਕਾਲ ਪੁਰਖ ਵਾਹਿਗੁਰੂ ਕਰੇ ਮਾਨ ਪਰਲੋਕੇ ਸੋਏ, ਉਹ ਪਰਲੋਕ ਵਿੱਚ ਮਾਨ ਪ੍ਰਾਪਤ ਕਰਦਾ ਹੈ। ਸਾਹਿਬਾਂ ਨੇ ਖੁੱਲ੍ਹ ਕੇ ਨਹੀਂ ਨਾ ਵਚਨ ਅਜੇ ਕਿਹਾ, ਮਹਾਰਾਜ ਕਹਿੰਦੇ ਜੋ ਤੂੰ ਸੋਚਦਾ ਹੈ ਤੇਰੀ ਭਾਵਨਾ ਕੋਈ ਨਹੀਂ ਪੂਰੀ ਕਰ ਦਿਆਂਗੇ। ਪਰ ਇੱਕ ਗੱਲ ਇਹ ਵੀ ਨਾਲ ਦੱਸ ਦਈਏ ਵੀ ਇਹੋ ਜਿਹੀਆਂ ਗੱਲਾਂ ਵਿੱਚ ਆ ਪੂਜਾ ਪੁਜਾਰੀ ਕਰਾਉਣੀ, ਵਡਿਆਈਆਂ ਕਰਾਉਣੀਆਂ, ਇਹਦਾ ਕੋਈ ਲਾਭ ਨਹੀਂ ਹੈ। ਮਹਾਰਾਜ ਦਾ ਵਚਨ ਸੁਣ ਕੇ ਤੇ ਥੋੜ੍ਹਾ ਜਿਹਾ ਭਾਈ ਮਰਦਾਨਾ ਸੰਕੋਚ ਵਿੱਚ ਆਇਆ, ਥੋੜ੍ਹੀ ਜਿਹੀ ਸ਼ਰਮ ਮੰਨੀ ਵੀ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਮੇਰੇ ਅੰਦਰ ਦੀ ਗੱਲ ਜਾਣ ਕੇ ਜਿਹੜਾ ਮੈਂ ਚਾਹੁੰਦਾ ਸੀ ਵੀ ਮੈਂ ਵੀ ਬਾਬਾ ਬਣ ਕੇ ਮੱਛਾ ਟਕਾਵਾਂ, ਆਏ ਤਾਂ ਹੱਥ ਜੋੜ ਕੇ ਕਹਿਣ ਲੱਗੇ ਵੀ ਇਹ ਮਹਾਰਾਜ ਜਿਹਦੇ ਉੱਤੇ ਤੁਹਾਡੀ ਕਿਰਪਾ ਹੋਵੇ ਨਾ, ਇਸ ਤਰ੍ਹਾਂ ਉਹ ਹੀ ਜਾਣ ਸਕਦਾ ਹੈ, ਉਹਨੂੰ ਹੀ ਸਮਝ ਪੈਂਦੀ ਹੈ ਜਿਹਦੇ ਉੱਤੇ ਤੁਹਾਡੀ ਮਿਹਰ ਹੋਵੇ। ਏਦਾਂ ਵਿਚਾਰ ਕਰਦੇ ਹਾਂ, ਵਚਨ ਬਲਾਸ ਕਰਦੇ ਹਾਂ ਤੇ ਕਰਨਾਲ ਦਾ ਸ਼ਹਿਰ ਦਾ ਇਲਾਕਾ ਨੇੜੇ ਆ ਗਿਆ। ਗੁਰੂ ਨਾਨਕ ਸਾਹਿਬ ਜੀ ਇੱਕ ਦਰਖਤ ਦੀ ਸੋਹਣੀ ਰਮਣੀਕ ਛਾਇਆ ਵੇਖ ਕੇ ਤੇ ਨਗਰ ਤੋਂ ਬਾਰ ਬਾਰ ਬੈਠ ਕੇ ਬਰਾਜ ਗਏ। ਧੰਨ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਆਗਿਆ ਦਿੱਤੀ ਵੀ ਜਾ ਮਰਦਾਨੇ ਆ। ਅੱਗੇ ਭਾਈ ਮਰਦਾਨਾ ਕਹਿੰਦਾ ਹੁੰਦਾ ਸੀ ਵੀ ਮਹਾਰਾਜ ਜਾਵਾਂ ਤੇ ਸਤਿਗੁਰਾਂ ਕਹਿਣਾ ਬਹਿ ਜਾ ਜੇ ਕੋਈ ਨਹੀਂ ਹੈ ਫਿਰ ਚਲੇ ਜੀ, ਫਿਰ ਇਹਨੇ ਕਹਿਣਾ ਮਹਾਰਾਜ ਨਗਰ ਆਇਆ ਚਲੇ ਜਾ ਵੇਖ ਆਵਾਂ ਸ਼ਹਿਰ ਕੋਈ ਜਲ ਪਾਣੀ ਛਕ ਆਊ, ਤੇ ਸਤਿਗੁਰਾਂ ਨੇ ਫਿਰ ਘੱਲਣਾ। ਹੁਣ ਇਹ ਬੈਠਾ ਤੇ ਭਾਈ ਮਰਦਾਨੇ ਨੂੰ ਆਉਂਦੇ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਭਾਈ ਮਰਦਾਨੇ ਜਾ ਨਗਰ ਬੜਾ ਸੋਹਣਾ ਹੀ ਉਹ ਜਾ ਕੇ ਵੇਖਿਆ। ਨਾਲੇ ਮਹਾਰਾਜ ਨੇ ਵਚਨ ਕੀਤਾ ਵੀ ਨਗਰ ਵੇਖ ਜਿਹੜੀ ਤੇਰੀ ਮਨ ਭਾਉਂਦੀ ਗੱਲ ਸੀ ਨਾ ਉਹ ਵੀ ਪੂਰੀ ਹੋ ਜਾਏਗੀ ਜੋ ਤੂੰ ਮਨ ਵਿੱਚ ਸੋਚਦਾ ਸਾਂ। ਭਾਈ ਮਰਦਾਨੇ ਨੇ ਕਿਉਂਕਿ ਮਹਾਰਾਜ ਦੇ ਵਚਨ ਸੁਣ ਕੇ ਇਹਦੇ ਮਨ ਚੋਂ ਭਾਈ ਮਰਦਾਨਾ ਜੀ ਦੇ ਜਿਹੜੀ ਆਪਣੀ ਵਡਿਆਈ ਕਰਾਉਣ ਵਾਲੀ ਇੱਛਾ ਸੀ ਨਾ, ਜਦੋਂ ਸਤਿਗੁਰਾਂ ਕਿਹਾ ਵੀ ਇਹ ਵਡਿਆਈਆਂ ਕਿਸੇ ਕੰਮ ਨਹੀਂ ਦੇ, ਉਹ ਤਾਂ ਮਨ ਚੋਂ ਫੁਰਨਾ ਮੁੱਕ ਗਿਆ। ਪਰ ਗੁਰੂ ਨਾਨਕ ਸਾਹਿਬ ਜੀ ਫਿਰ ਵੀ ਚਾਹੁੰਦੇ ਵੀ ਚਲੋ ਸਾਡੇ ਸਿੱਖ ਨੇ ਫੁਰਨਾ ਕੀਤਾ, ਇਹਦਾ ਕਰਾਂ ਪੂਰਾ ਕਰਕੇ ਇਹਨੂੰ ਵਿਖਾ ਦਈਏ। ਅਤੇ ਮਹਾਰਾਜ ਕਹਿੰਦੇ ਜਾ, ਅਤੇ ਭਾਈ ਮਰਦਾਨਾ ਕਹਿੰਦਾ ਨਹੀਂ ਜਾਣਾ। ਪਹਿਲਾਂ ਗੁਰੂ ਸਾਹਿਬ ਜੀ ਕਹਿੰਦੇ ਸੀ ਨਹੀਂ ਜਾਣਾ, ਅਤੇ ਭਾਈ ਮਰਦਾਨਾ ਕਹਿੰਦਾ ਹੁੰਦਾ ਸੀ ਮਹਾਰਾਜ ਮੈਨੂੰ ਜਾ ਲੈਣ ਦਿਓ, ਆਗਿਆ ਦਿਓ। ਅੱਜ ਖੇਡ ਹੀ ਉਲਟ ਚੱਲ ਗਈ। ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਮਰਦਾਨੇ ਆ ਜਾ ਨਗਰ ਵਿੱਚ, ਅਤੇ ਭਾਈ ਮਰਦਾਨਾ ਅੱਗੋਂ ਕਹਿੰਦੇ ਨਹੀਂ ਮਹਾਰਾਜ ਮੈਂ ਤੁਹਾਡੇ ਲਾਗੇ ਹੀ ਬਹਿਣਾ, ਮੈਂ ਕੀ ਕਰਨਾ ਜਾ ਕੇ। ਫਿਰ ਵੀ ਮਹਾਰਾਜ ਨੇ ਬਰਿਆਈ ਹੁੰਦਾ ਹੈ ਵੀ ਕਹਿੰਦੇ ਜ਼ੋਰੋ ਜ਼ੋਰੀ ਕਹਿ ਕੇ ਭੇਜਿਆ ਵੀ ਸਾਡਾ ਹੁਕਮ ਕਿਉਂ ਨਹੀਂ ਮੰਨਦਾ। ਮਹਾਰਾਜ ਤੋਂ ਬੜਾ ਸੰਕੋਚ ਕੀਤਾ, ਬੜੀ ਸ਼ਰਮ ਖਾਧੀ ਵੀ ਮੈਂ ਜਿਹੜੀ ਗੱਲ ਮਨ 'ਚ ਸੋਚੀ ਸੀ ਮਹਾਰਾਜ ਸਾਹਿਬ ਜੀ ਨੇ ਉਹਦੇ ਹਿਸਾਬ ਦੇ ਨਾਲ ਮੈਨੂੰ ਮੱਲੋ ਮੱਲੀ ਨਗਰ ਨੂੰ ਭੇਜ ਦਿੱਤਾ ਹੈ। ਜਦੋਂ ਭਾਈ ਮਰਦਾਨਾ ਗੁਰੂ ਨਾਨਕ ਸਾਹਿਬ ਜੀ ਦੀ ਆਗਿਆ ਲੈ ਕੇ ਕਰਨਾਲ ਨਗਰ ਦੇ ਦਰਵਾਜ਼ੇ ਤੋਂ ਅੰਦਰ ਪ੍ਰਵੇਸ਼ ਹੋਇਆ, ਗੁਰੂ ਨਾਨਕ ਦੇਵ ਮਹਾਰਾਜ ਨੇ ਐਸੀ ਖੇਡ ਵਰਤਾਈ ਵੀ ਭਾਈ ਮਰਦਾਨਾ ਨਗਰ ਦੇ ਵਿੱਚ ਆਇਆ ਤੇ ਲੋਕ ਭਾਈ ਮਰਦਾਨੇ ਦੇ ਦਰਸ਼ਨ ਕਰਨ ਲੱਗ ਪਏ। ਉਹਨਾਂ ਨੂੰ ਆਪਣੇ ਆਪ ਹੀ ਇੱਕ ਅਲੌਕਿਕ ਖਿੱਚ ਪਈ ਸਾਰਿਆਂ ਦੇ ਅੰਦਰ
ਜਦੋਂ ਮਰਦਾਨਾ ਜੀ ਤੁਰੇ ਜਾਂਦੇ ਨੇ ਸਾਰੇ ਉਧਰ ਨੂੰ ਦਰਸ਼ਨ ਕਰਨ ਵਾਸਤੇ ਆਉਣ ਲੱਗ ਪਏ ਤੇ ਐਸੀ ਮਨ ਵਿੱਚ ਲੋਕਾਂ ਦੇ ਭਾਵਨਾ ਪੈਦਾ ਹੋ ਗਈ। ਕਿਸੇ ਨੇ ਕੁਝ ਕਿਹਾ ਨਹੀਂ, ਭਾਈ ਮਰਦਾਨੇ ਨੂੰ ਕੁਝ ਦੱਸਿਆ ਨਹੀਂ, ਭਾਈ ਮਰਦਾਨੇ ਨੇ ਮੈਂ ਕੌਣ ਆ, ਕਿਸੇ ਨੇ ਪੁੱਛਿਆ ਕੁਝ ਨਹੀਂ, ਅੱਖਾਂ ਹੀ ਅੱਖਾਂ ਦੇ ਨਾਲ ਬਸ ਦਰਸ਼ਨ ਹੋਏ ਨੇ। ਜ਼ਬਾਨੀ ਕਲਾਮੀ ਕੋਈ ਸਾਧ ਸੰਗਤ ਬਚਨ ਨਹੀਂ ਹੋਇਆ, ਨਾ ਕੁਝ ਪੁੱਛ ਹੋਈ ਹੈ, ਨਾ ਕੋਈ ਦੱਸ ਹੋਈ ਹੈ, ਬਸ ਮਹਾਰਾਜ ਦੀ ਕਲਾ ਵਰਤੇ ਭਾਈ ਮਰਦਾਨਾ ਕਰਨਾਲ ਦੇ ਵਿੱਚ ਆਇਆ, ਲੋਕ ਦਰਸ਼ਨ ਕਰਨ ਲੱਗ ਪਏ ਦਰਵੇਸ਼ ਰੂਪ ਜਾਣ ਕੇ। ਪੁੱਛਿਆ ਨਹੀਂ ਕੌਣ ਹੈ, ਭੇਟਾਵਾਂ ਘਰਾਂ ਚੋਂ ਲੈ ਆਏ ਤੇ ਲਿਆ ਕੇ ਅਰਪਣ ਕਰਨ ਲੱਗ ਪਏ। ਕਿਸੇ ਨੇ ਪੁੱਛਣ ਵਾਸਤੇ ਬੋਲ ਬਾਣੀ ਕਹੀ ਨਹੀਂ ਹੈ ਵੀ ਤੁਸੀਂ ਮਹਾਂਪੁਰਖ ਹੋ, ਕੌਣ ਹੋ, ਕਿੱਥੋਂ ਆਏ ਹੋ ਤੇ ਕਿੱਧਰ ਜਾ ਰਹੇ ਹੋ, ਐਸਾ ਵੀ ਕੋਈ ਬਚਨ ਨਹੀਂ ਪੁੱਛਿਆ। ਇੱਕ ਜਾਣਾ ਦਰਸ਼ਨ ਕਰਦਾ ਹੈ ਤੇ ਉਹ ਉਸ ਵੇਲੇ ਆਪਣੇ ਘਰ ਨੂੰ ਭੱਜਾ ਜਾਂਦਾ ਏ, ਅਤੇ ਨਾਨਾ ਤਰ੍ਹਾਂ ਦੇ ਭੋਜਨ ਲਿਆ ਕੇ ਤੇ ਭਾਈ ਮਰਦਾਨੇ ਦੇ ਅੱਗੇ ਰੱਖਦੇ ਨੇ ਤੇ ਭਾਈ ਮਰਦਾਨਾ ਜੀ ਤਰ੍ਹਾਂ ਤਰ੍ਹਾਂ ਦੇ ਹੁਣ ਬੈਠੇ ਭੋਜਨਾਂ 'ਚ ਆਨੰਦ ਦੇ ਨਾਲ ਮਜ਼ੇ ਨਾਲ ਛਕ ਰਹੇ ਹਨ। ਵੀ ਪਹਿਲਾਂ ਦੇ ਭੋਜਨ ਲੱਭਣ ਜਾਈਦਾ ਸੀ, ਜਿੱਥੇ ਵੀ ਜਾਈਦਾ ਕਿਸੇ ਕੋਲ ਜਾ ਕੇ ਪੁੱਛੀਦਾ ਸੀ, ਕੋਈ ਦਿੰਦਾ ਸੀ, ਕੋਈ ਨੱਕ ਬੁੱਲ ਵੜਦਾ, ਆਹਦੇ ਕਹਿੰਦੇ ਬਿਨਾਂ ਮੰਗਿਆਂ ਬਿਨਾਂ ਕੁਝ ਕਿਹਾ ਆਪਣੇ ਆਪ ਹੀ ਤਰ੍ਹਾਂ ਤਰ੍ਹਾਂ ਦੇ ਪਕਵਾਨ ਆ ਰਹੇ ਨੇ, ਬੈਠੇ ਛਕੀ ਜਾ ਰਹੇ ਨੇ, ਲੋਕ ਲਈ ਆ ਰਹੇ ਨੇ। ਆ ਸੋਹਣਾ ਥੜਾ ਬਣਿਆ ਸੀ ਇੱਕ, ਤੇ ਭਾਈ ਮਰਦਾਨਾ ਜੀ ਫਿਰ ਮਹਾਰਾਜ ਨੇ ਮਨ ਹੀ ਫੇਰਤਾ ਨਾ ਵੀ ਕੋਈ ਨੀ ਇਹਦੀ ਵਡਿਆਈ ਹੋ ਲੈਣ ਦੀ। ਇਹ ਭਾਈ ਮਰਦਾਨਾ ਸੋਹਣੇ ਥੜੇ ਦੇ ਐਨ ਬਾਬਾ ਬਣ ਕੇ ਬੈਠ ਗਿਆ। ਫੇਰ ਕੀ ਹੈ, ਪੂਜਾ ਹੋਣ ਲੱਗ ਪਈ, ਜਿਹੜਾ ਵੀ ਆਉਂਦਾ ਹੈ ਮੱਥਾ ਟੇਕਦਾ ਹੈ ਚਰਨਾਂ ਦੇ ਸਿਰ ਰੱਖ ਕੇ, ਕੋਈ ਫੁੱਲਾਂ ਦੀ ਵਰਖਾ ਕਰੀ ਜਾਂਦਾ ਹੈ, ਕੋਈ ਮਾਇਆ ਰੱਖੀ ਜਾਂਦਾ ਹੈ, ਕੋਈ ਪਦਾਰਥ ਰੱਖੀ ਜਾਂਦਾ ਹੈ, ਕੋਈ ਭੋਜਨ ਲੈ ਕੇ ਆ ਗਿਆ, ਤਰ੍ਹਾਂ ਤਰ੍ਹਾਂ ਦੇ ਕਈ ਰੰਗਾਂ ਦੇ ਬੜੇ ਹੀ ਅਮੋਲਕ ਵਸਤਰ ਭੇਟਾ ਕੀਤੇ ਆ ਕੇ ਨਗਰ ਦੇ ਨਿਵਾਸੀਆਂ ਨਗਰ ਨਿਵਾਸੀਆਂ ਨੇ ਮਾਈ ਭਾਈ ਨੇ ਭਾਈ ਮਰਦਾਨੇ ਅੱਗੇ ਅੱਗੇ ਨੇ ਆ ਕੇ ਨਾ ਬਸ ਮੱਥਾ ਟੇਕੀ ਜਾਂਦੇ, ਭੇਟਾ ਕਰੀ ਜਾਂਦੇ ਆ ਲੋਕ, ਤੇ ਭੇਟਾ ਕਰਕੇ ਵੀ ਕੁਝ ਨਹੀਂ ਬੋਲਦੇ, ਫੇਰ ਵੀ ਕੋਈ ਵਚਨ ਨਹੀਂ ਕਿਹਾ। ਖੇਡ ਹੀ ਐਸੀ ਵਰਤੀ ਵੀ ਕੋਈ ਵੀ ਵਚਨ ਬਲਾਸ ਸਾਂਝਾ ਨਹੀਂ ਹੋ ਰਿਹਾ, ਬਸ ਦਰਸ਼ਨ ਹੀ ਕਰ ਰਹੇ ਹੈ। ਇਲਾਹੀ ਨੂਰ ਹੈ ਭਾਈ ਮਰਦਾਨਾ ਕੋਈ ਘੱਟ ਹੈ, ਗੁਰੂ ਨਾਨਕ ਸਾਹਿਬ ਮਹਾਰਾਜ ਨੇ ਆਪਣਾ ਹੀ ਸਰੂਪ ਬਣਾ ਲਿਆ ਨਾ ਭਾਈ ਮਰਦਾਨਾ ਜੀ ਨੂੰ। ਗੁਰਬਾਣੀ ਦੇ ਵਿੱਚ ਵੀ ਮਰਦਾਨਾ ਪਹਿਲਾ, ਉੱਥੇ ਮਹਾਰਾਜ ਨੇ ਏਕਤਾ ਹੀ ਵਿਖਾ ਦਿੱਤੀ ਨਾ ਵੀ ਭਾਈ ਮਰਦਾਨਾ ਦੇ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਇੱਕ ਹੀ ਰੂਪ ਨੇ। ਮਹਾਰਾਜ ਸਾਹਿਬ ਜੀ ਦੇ ਪਾਵਨ ਪਵਿੱਤਰ ਉਪਦੇਸ਼ ਨੂੰ ਕਮਾਉਣ ਵਾਲੇ ਗੁਰਸਿੱਖ ਦੀ ਵਡਿਆਈ ਹੋਈ, ਲੋਕ ਭੇਟਾ ਰੱਖਦੇ, ਮੱਥੇ ਟੇਕਦੇ, ਨਮਸਕਾਰਾਂ ਕਰਦੇ, ਪਰ ਕੋਈ ਗੱਲਬਾਤ ਨਹੀਂ ਪੁੱਛੀ। ਕਈ ਦੇ ਕਹਿੰਦੇ ਜਾਂਦੇ ਆ ਵੇਖ ਕੇ ਵੀ ਫਲਾਨੇ ਨੇ ਮੱਥਾ ਟੇਕਿਆ ਵੀ ਮੈਂ ਵੀ ਟੇਕ ਕੇ ਆਵਾਂ, ਤੇ ਘਰੋਂ ਮਾਇਆ ਲਿਆ ਕੇ ਅਰਪਣ ਕਰਦੇ ਨੇ। ਮਨ ਬਾਣੀ ਸਰੀਰ ਕਰਕੇ ਸਾਰੇ ਸੇਵਕ ਬਣ ਗਏ, ਭਾਵੇਂ ਕੋਈ ਮੁਸਲਮਾਨ ਹੈ ਤੇ ਭਾਵੇਂ ਕੋਈ ਹਿੰਦੂ ਹੈ, ਜਿਹੜਾ ਵੀ ਭਾਈ ਮਰਦਾਨੇ ਜੀ ਦੇ ਚਿਹਰੇ ਦੇ ਦਰਸ਼ਨ ਕਰ ਲੈਂਦਾ ਬਸ ਉਹਨਾਂ ਨੂੰ ਇਸੇ ਤਰ੍ਹਾਂ ਲੱਗਦਾ ਹੈ ਵੀ ਇਹ ਕੋਈ ਬੜੇ ਮਹਾਨ ਪੁਰਖ ਆਏ ਨੇ, ਤੇ ਵੇਖਦੇ ਅਨੁਸਾਰ ਚਰਣੀ ਪੈ ਜਾਂਦੇ ਹਨ। ਅੱਗੇ ਤੋਂ ਅੱਗੇ ਇੱਕ ਜਾਣਾ ਦਰਸ਼ਨ ਕਰਕੇ ਜਾਂਦਾ, ਉਹ ਜਾ ਕੇ ਹੋਰਾਂ ਨੂੰ ਦੱਸਦਾ ਵੀ ਉੱਥੇ ਕੋਈ ਮਹਾਤਮਾ ਆਏ, ਬੜਾ ਉਹਨਾਂ ਦਾ ਸ਼ਾਂਤ ਸਰੂਪ ਹੈ ਵੀ ਬੜੀ ਭੀੜ ਹੈ ਉੱਥੇ ਮਾਈ ਭਾਈ ਦੇ। ਇੱਦਾਂ ਸੁਣ ਸੁਣ ਕੇ ਅੱਗੇ ਤੋਂ ਅੱਗੇ ਹੋਰ ਲੋਕ ਦਰਸ਼ਨਾਂ ਨੂੰ ਆਉਣ ਲੱਗ ਪਏ। ਇੱਥੋਂ ਤੀਕਰ ਵੀ ਦੌੜ ਦੌੜ ਕੇ ਜਾਂਦੇ ਵੀ ਮੈਂ ਨਾ ਕਿਤੇ ਰਹਿ ਜਾਵਾਂ, ਘਰ ਦੇ ਚੋਂ ਭੇਟਾ ਲਿਆ ਕੇ ਭਾਈ ਮਰਦਾਨੇ ਜੀ ਨੂੰ ਅਰਪਣ ਕਰਦੇ ਹਨ। ਇੱਕ ਦੂਜੇ ਨੂੰ ਕਹਿੰਦੇ ਆ ਵੀ ਕੋਈ ਇਹ ਬੜੇ ਵੱਡੇ ਸੰਤ ਆਏ ਆ, ਬਈ ਬੜੇ ਵੱਡੇ ਕੋਈ ਮਹਾਤਮਾ ਆਏ ਹਨ, ਚਲੋ ਬਈ ਆਪਾਂ ਸਾਰੇ ਜਾ ਕੇ ਦਰਸ਼ਨ ਕਰੀਏ, ਇਹਨਾਂ ਦੇ ਦਰਸ਼ਨ ਦੇ ਨਾਲ ਸਾਡੀ ਗਤੀ ਹੋ ਜੂਗੀ, ਸਾਡੀ ਮੁਕਤੀ ਕਲਿਆਣ ਹੋਵੇਗੀ, ਤੇ
ਨਾਲ ਹੀ ਇਹ ਵੀ ਆਪਸ ਵਿੱਚ ਸਾਰੇ ਕਰਨਾਲ ਦੇ ਨਿਵਾਸੀ ਕਹਿੰਦੇ ਵੀ ਜੋ ਕੁਝ ਸਾਡੇ ਕੋਲ ਹੈਗਾ ਹੈ ਤੇ ਜਿਹੜਾ ਵੀ ਪਦਾਰਥ ਕੋਈ ਆਪਾਂ ਜਾ ਕੇ ਸਾਧੂ ਮਹਾਤਮਾ ਦੇ ਅੱਗੇ ਚੜਾਵਾਂਗੇ ਅਰਪਣ ਕਰਾਂਗੇ। ਕਹਿੰਦੇ ਵੀ ਉਹ ਏਦਾਂ ਸਾਨੂੰ ਲੱਗਦਾ, ਮੈਂ ਜਾਣਦਾ ਹਾਂ ਵੀ ਉਹ ਸਾਡੇ ਪਦਾਰਥ ਸਫਲੇ ਹੋ ਜਾਣਗੇ। ਤਾਂ ਆਪਸ ਵਿੱਚ ਲੋਕ ਗੱਲਾਂ ਕਰਦੇ ਨੇ ਵੀ ਇਹਨਾਂ ਦੇ ਦਰਸ਼ਨਾਂ ਦੇ ਨਾਲ ਸਾਨੂੰ ਮੁਕਤੀ ਮਿਲੂਗੀ ਮਹਾਤਮਾ ਦੇ, ਤੇ ਇਹਨਾਂ ਨੂੰ ਜੋ ਅਸੀਂ ਭੇਟਾ ਚੜਾਵਾਂਗੇ ਇਹਦੇ ਨਾਲ ਸਾਡੀ ਸਾਰੀ ਕਮਾਈ ਸਫਲੀ ਹੋ ਜਾਵੇਗੀ। ਬਸ ਫੇਰ ਕੀ ਸੀ, ਬਹੁਤ ਲੋਕ ਆਏ ਤੇ ਵਸਤਰਾਂ ਦਾ ਢੇਰ ਹੀ ਲੱਗ ਗਿਆ ਭਾਈ ਮਰਦਾਨਾ ਜੀ ਦੇ ਅੱਗੇ। ਇਹ ਤੇ ਭਾਈ ਮਰਦਾਨਾ ਦੇ ਖੁਸ਼ੀ ਬੜਾ ਹੋ ਗਿਆ, ਕਹਿੰਦੇ ਵੀ ਆਹ ਤੇ ਬੜੇ ਤਰ੍ਹਾਂ ਤਰ੍ਹਾਂ ਦੇ ਬੜੇ ਸੋਹਣੇ ਸੋਹਣੇ ਕੱਪੜੇ ਦੇ ਮਾਇਆ ਦੇ ਢੇਰ ਲੱਗ ਗਏ। ਜਦੋਂ ਏਦਾਂ ਬੈਠਿਆਂ ਹੋਇਆ ਨੂੰ ਦੋ ਪਹਿਰ ਬਤੀਤ ਹੋ ਗਏ ਨਾ, 6 ਘੰਟੇ ਭਾਈ ਮਰਦਾਨਾ ਚੌਂਕੜਾ ਮਾਰ ਕੇ ਬੈਠਾ ਰਿਹਾ, ਉੱਥੋਂ ਹਿੱਲਿਆ ਹੀ ਨਹੀਂ। ਲੋਕ ਮੱਥਾ ਟੇਕਦੇ ਰਹੇ ਤੇ ਟਕਾਉਂਦਾ ਰਿਹਾ ਤੇ ਜਦੋਂ ਕਾਮਨਾ ਪੂਰੀ ਹੋ ਗਈ ਨਾ, ਜੋ ਮਨ ਚ ਭਾਵਨਾ ਸੀ ਵੀ ਮੈਨੂੰ ਵੀ ਕੋਈ ਕਦੀ ਮੱਥਾ ਟੇਕੂਗਾ, ਮੇਰੇ ਅੱਗੇ ਵੀ ਕਦੀ ਕੋਈ ਭੇਟਾ ਲੈ ਕੇ ਆਊਗਾ। 6 ਘੰਟੇ ਭਾਈ ਮਰਦਾਨਾ ਜੀ ਬੈਠੇ ਰਹੇ ਤੇ ਸਾਰੇ ਨਗਰ ਦੇ ਲੋਕਾਂ ਨੇ, ਹਿੰਦੂ ਮੁਸਲਮਾਨਾਂ ਨੇ ਆ ਕੇ ਨਮਸਕਾਰਾਂ ਕੀਤੀਆਂ। ਕੁਝ ਕੁ ਉੱਥੇ ਹੋਰ ਲੋਕ ਸੀ, ਉਹਨਾਂ ਨੂੰ ਕਹਿਣ ਲੱਗੇ ਵੀ ਆਹ ਬਣ ਲਓ ਪੰਡਾਂ, ਵੀ ਪੰਡਾਂ ਬਣਾ ਕੇ ਜੋ ਵੀ ਪਦਾਰਥ ਆਏ ਉਹ ਭਾਈ ਮਰਦਾਨੇ ਨੇ ਉਹ ਲੋਕਾਂ ਦੇ ਸਿਰਾਂ ਦੇ ਉੱਤੇ ਰਖਾ ਲਈਆਂ ਤੇ ਸਾਰੇ ਪਦਾਰਥ ਚੁੱਕ ਚੁਕਾ ਕੇ ਭਾਈ ਮਰਦਾਨਾ ਜੀ ਉੱਥੇ ਆਏ ਜਿੱਥੇ ਜਗਤ ਦੇ ਮਾਲਕ ਗੁਰੂ ਨਾਨਕ ਦੇਵ ਸਾਹਿਬ ਜੀ ਬਿਰਾਜਮਾਨ ਹਨ। ਬੜਾ ਖੁਸ਼ ਹੋਇਆ ਭਾਈ ਮਰਦਾਨਾ ਜੀ ਤੇ ਖੁਸ਼ ਹੋਇਆ ਗੁਰੂ ਨਾਨਕ ਦੇਵ ਸਾਹਿਬ ਜੀ ਨੂੰ ਕਹਿਣ ਲੱਗਾ, ਮਹਾਰਾਜ ਤੁਹਾਡੀ ਕਿਰਪਾ ਹੀ ਆ, ਜਿਹੜਾ ਸਾਰਾ ਨਗਰ ਹੈ ਨਾ ਇਹ ਸਾਰਾ ਨਗਰ ਮੇਰਾ ਦਾਸ ਬਣ ਗਿਆ, ਮਹਾਰਾਜ ਇਹ ਸਾਰੇ ਮੇਰੇ ਸੇਵਕ ਬਣ ਗਏ, ਮੇਰੀ ਬੜੀ ਮਹਾਰਾਜ ਇਹਨਾਂ ਨੇ ਪੂਜਾ ਕੀਤੀ। ਵੇਖੋ 2 ਪਹਿਰ ਹੋ ਗਏ ਮੈਨੂੰ ਗਏ ਨੂੰ, ਮੈਨੂੰ ਤੇ ਵਾਰੀ ਨਹੀਂ ਆਈ, ਬਸ ਲੋਕ ਮੱਥਾ ਟੇਕੀ ਗਏ, ਪੂਜਾ ਪੁਜਾਰੀ ਕਰਦੇ ਰਹੇ, ਫੁੱਲਾਂ ਦੀ ਵਰਖਾ, ਕਿਸੇ ਨੇ ਕੋਈ ਖਾਣ ਨੂੰ ਪਦਾਰਥ ਲਿਆਂਦਾ, ਮਹਾਰਾਜ ਨਾਲੇ ਤੇ ਮੈਨੂੰ ਮੱਥੇ ਟੇਕਦੇ ਸੀ ਤੇ ਨਾਲੇ ਤਰ੍ਹਾਂ ਤਰ੍ਹਾਂ ਦੀਆਂ ਇਹਨਾਂ ਲੋਕਾਂ ਨੇ ਪਿਟਾਵਾਂ ਰੱਖੀਆਂ ਤੇ ਮੈਂ ਤਾਂ ਇਹ ਗੱਲੋਂ ਹੈਰਾਨ ਹੈ ਵੀ ਕਿਸੇ ਨੇ ਮੈਨੂੰ ਪੁੱਛਿਆ ਹੀ ਨਹੀਂ ਵੀ ਮਹਾਂ ਸੰਤ ਜੀ ਤੁਸੀਂ ਕੌਣ ਹੋ, ਪੁੱਛਿਆ ਕੁਝ ਨਹੀਂ, ਬਸ ਆਏ ਤੇ ਆ ਕੇ ਨਮਸਕਾਰਾਂ ਕਰਦੇ ਗਏ ਤੇ ਆਪਸ ਦੇ ਚੇਤਾਂ ਜ਼ਰੂਰ ਮਹਾਰਾਜ ਗੱਲਾਂ ਕਰਦੇ ਸੀ ਵੀ ਇਹ ਕੋਈ ਬੜੇ ਮਹਾਨ ਹੀ ਸੰਤ ਨੇ, ਬੜੇ ਕੋਈ ਮਹਾਨ ਹੀ ਮਹਾਤਮਾ ਹੋਣਗੇ ਜਿਹੜੇ ਸਾਡੇ ਪਿੰਡ ਆਏ ਹਨ। ਇਸ ਤਰ੍ਹਾਂ ਮਹਾਰਾਜ ਨੂੰ ਬੜਾ ਖੁਸ਼ ਹੋ ਕੇ ਭਾਈ ਮਰਦਾਨੇ ਨੇ ਦੱਸਿਆ ਤੇ ਜਿੰਨੀ ਵੀ ਭੇਟਾ ਚੜ੍ਹੀ ਸੀ ਨਾ, ਜਿੰਨਾ ਵੀ ਚੜ੍ਹਾਵਾ ਚੜ੍ਹਿਆ ਸੀ ਉਹ ਸਾਰਾ ਕੁਝ ਗੁਰੂ ਨਾਨਕ ਸਾਹਿਬ ਜੀ ਦੇ ਅੱਗੇ ਰੱਖ ਦਿੱਤਾ। ਭਾਈ ਮਰਦਾਨੇ ਨੇ ਫੇਰ ਵੀ ਇਹ ਨਹੀਂ ਆਇਆ ਵੀ ਮੈਨੂੰ ਚੜ੍ਹਿਆ ਵੀ ਹੁਣ ਮੈਂ ਵੱਖਰਾ ਰੱਖਾਂ, ਗੁਰੂ ਨਾਨਕ ਸਾਹਿਬ ਮਹਾਰਾਜ ਦੇ ਅੱਗੇ ਭੇਟਾ ਕਰ ਦਿੱਤਾ, ਸਭ ਕੁਝ ਮਹਾਰਾਜ ਤੁਹਾਡਾ ਹੀ ਹੈ। ਮਹਾਰਾਜ ਪੁੱਛਦੇ ਹਨ, ਮਹਾਰਾਜ ਕਹਿੰਦੇ ਭਾਈ ਮਰਦਾਨਿਆ ਕੀ ਲੈ ਕੇ ਆਇਆ, ਫਿਰ ਕੀ ਮੱਥਾ ਟੇਕਿਆ ਤੈਨੂੰ ਨਗਰ ਵਾਲਿਆਂ ਨੇ, ਕਿਉਂਕਿ ਤੇਰੇ ਹਿਰਦੇ ਦੇ ਵਿੱਚ ਤੇ ਬੜਾ ਚਾਅ ਚੜਿਆ, ਤੇਰੇ ਚਿਹਰੇ ਵੱਲ ਵੇਖ ਕੇ ਲੱਗਦਾ ਵੀ ਬੜਾ ਖੁਸ਼ ਹੈ, ਬੜੇ ਉਤਸ਼ਾਹ ਦੇ ਵਿੱਚ ਹੈ, ਕੀ ਲਿਆਂਦਾ, ਫਿਰ ਕੀ ਕਹਿੰਦੇ ਵੀ ਤੈਨੂੰ ਚੜਾਵਾ ਚੜਿਆ, ਤੇਰਾ ਚਿਹਰਾ ਵੀ ਬੜਾ ਪ੍ਰਫੁੱਲਤ ਹੈ, ਬੜਾ ਤੂੰ ਖੇੜੇ ਦੇ ਖੁਸ਼ ਬੜਾ ਹੈ, ਦੱਸ ਤਾਂ ਸਹੀ। ਮਹਾਰਾਜ ਬੜੇ ਆਨੰਦ ਨਾਲ ਪੁੱਛਦੇ ਹਨ, ਭਾਈ ਮਰਦਾਨਾ ਜੀ ਨੇ ਹੱਥ ਜੋੜ ਲਏ ਤੇ ਹੱਥ ਜੋੜ ਕੇ ਕਹਿਣ ਲੱਗੇ, ਹੇ ਮੇਰੇ ਮਾਲਕ ਗੁਰੂ ਨਾਨਕ ਸਾਹਿਬ ਪ੍ਰਭੂ ਜੀ ਸੁਣੋ, ਪਾਤਸ਼ਾਹ ਤੁਹਾਡੀ ਕਿਰਪਾ ਦੇ ਨਾਲ, ਤੁਹਾਡੀ ਆਗਿਆ ਦੇ ਨਾਲ ਮੈਂ ਆਹ ਨਗਰ
ਦੇ ਚ ਗਿਆ ਜਦੋਂ ਤੁਸੀਂ ਕਿਹਾ ਨਾ ਵੀ ਜਾ ਨਗਰ ਵੇਖਿਆ ਜੇ ਮਹਾਰਾਜ ਜੀ ਆਪ ਜੀ ਨੇ ਬਚਨ ਕਿਹਾ ਸੀ ਤੇਰੀ ਇੱਛਾ ਪੂਰੀ ਹੋਵੇਗੀ ਓਏ ਮਹਾਰਾਜ ਮੇਰੀ ਇੱਛਾ ਪੂਰੀ ਹੋ ਗਈ ਹੈ ਮੈਂ ਥੜੇ ਤੇ ਬਹਿ ਗਿਆ ਤੇ ਲੋਕ ਤੇ ਦੋ ਪੈਰ ਮੱਥੇ ਟੇਕਦੇ ਰਹੇ ਇਸ ਕਰਕੇ ਮੈਨੂੰ ਬੜੀ ਖੁਸ਼ੀ ਹੈ ਆ ਕੱਲਾ ਕੱਲਾ ਬਸਤਰ ਕੱਢ ਕੇ ਨਾ ਪੰਡ ਖੋਲ ਲਈਆਂ ਪੰਡਾਂ ਵਧੀਆਂ ਸੀ ਕਹਿੰਦਾ ਆਹ ਵੇਖੋ ਮਹਾਰਾਜ ਕਿੱਡੇ ਸੋਹਣੇ ਮੈਂ ਕੱਪੜੇ ਲੈ ਕੇ ਆਇਆ ਬੜੇ ਸੋਹਣੇ ਬਸਤਰ ਲਿਆਇਆ ਆਹ ਵੇਖੋ ਮਹਾਰਾਜ ਪੰਡ ਭਰੀ ਪਈ ਮਾਇਆ ਦੀ ਸਾਰਾ ਧਨ ਵੀ ਲੈ ਆਇਆ ਜਿੰਨਾ ਵੀ ਲੋਕਾਂ ਨੇ ਚੜਾਵਾ ਚੜਾਇਆ ਜਿੰਨਾ ਵੀ ਮੈਨੂੰ ਮੱਥਾ ਟੇਕਿਆ ਮਹਾਰਾਜ ਨੂੰ ਵਿਖਾਉਣ ਵਾਸਤੇ ਗਠੜੀਆਂ ਖੋਲ ਲਈਆਂ ਮਾਇਆ ਵਿਖਾਉਂਦਾ ਏ ਤਰ੍ਹਾਂ ਤਰ੍ਹਾਂ ਦੇ ਬਸਤਰ ਕੱਪੜੇ ਵਿਖਾਉਂਦਾ ਹੈ ਤੇ ਮਹਾਰਾਜ ਸਾਹਿਬ ਜੀ ਵੀ ਵੇਖਦੇ ਬੜੇ ਖੁਸ਼ ਹੁੰਦੇ ਹੈ ਵੀ ਬਈ ਬੜੀਆਂ ਮੌਲਕ ਵਸਤੂਆਂ ਨੇ ਬੜੀਆਂ ਸੋਹਣੀਆਂ ਲਿਆਇਆ ਪਰ ਮਹਾਰਾਜ ਸਾਹਿਬ ਜੀ ਨੇ ਕੇਵਲ ਸਿੱਖ ਦੀ ਭਾਵਨਾ ਪੂਰੀ ਕਰਨੀ ਸੀ ਆਪਣੇ ਸਿੱਖ ਨੂੰ ਪਦਾਰਥਾਂ 'ਚ ਥੋੜ੍ਹਾ ਲਾਉਣਾ ਸੀ ਜਦੋਂ ਭਾਈ ਮਰਦਾਨੇ ਦੀ ਦਸ਼ਾ ਵੇਖੀ ਵੀ ਬੜਾ ਖੁਸ਼ ਹੋ ਕੇ ਬੜਾ ਹੁੱਬ ਹੁੱਬ ਕੇ ਕਹਿੰਦਾ ਮਹਾਰਾਜ ਆਹ ਬੜੇ ਮਹਿੰਗੇ ਕੱਪੜੇ ਹੋਣੇ ਆਹ ਬੜਾ ਮਹਿੰਗਾ ਪਦਾਰਥ ਹੋਣਾ ਹੈ ਮਹਾਰਾਜ ਨੇ ਵੇਖਿਆ ਵੀ ਸਿੱਖ ਤਾਂ ਲੋਭ ਲਹਿਰ ਦੇ ਵਿੱਚ ਬੜੀ ਵੱਡੀ ਚਾਹ ਪੈਦਾ ਕਰੀ ਫਿਰਦਾ ਪੰਡਾਂ ਬੰਨ ਕੇ ਲੈ ਆਇਆ ਗੁਰੂ ਨਾਨਕ ਦੇ ਮਹਾਰਾਜ ਭਾਈ ਮਰਦਾਨੇ ਨੂੰ ਏਦਾਂ ਕਰਦਿਆਂ ਵੇਖ ਕੇ ਨਾ ਵੀ ਆਹ ਵੇਖੋ ਮਹਾਰਾਜ ਬਸਤਰ ਆਹ ਵੇਖੋ ਤੇ ਉੱਚੀ ਉੱਚੀ ਸਾਹਿਬ ਜੀ ਹੱਸ ਪਏ ਮਹਾਰਾਜ ਦੇ ਹਾਸੇ ਦੇ ਵਿੱਚ ਹੀ ਸਾਰੀ ਖੇਡ ਸੀ ਭਾਈ ਮਰਦਾਨੇ ਦਾ ਤੇ ਬਹਾਨਾ ਸੀ ਅਸਲ ਵਿੱਚ ਸਾਨੂੰ ਸਮਝਾਉਣਾ ਸੀ ਮਹਾਰਾਜ ਨੇ ਆ ਕੁਝ ਕੁ ਸਮੇਂ ਬਾਅਦ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਬਚਨ ਕਿਹਾ ਮਹਾਰਾਜ ਕਹਿੰਦੇ ਭਾਈ ਮਰਦਾਨੇ ਬੜਾ ਚੰਗਾ ਕੀਤਾ ਜਿਹੜੇ ਤੂੰ ਇੰਨੇ ਪਦਾਰਥ ਇੰਨੀ ਮਾਇਆ ਇਕੱਠੀ ਕਰਕੇ ਲੈ ਆਇਆ ਪਰ ਹੇ ਆਣੇ ਬੇਸਮਝ ਭਾਈ ਮਰਦਾਨਿਆ ਇਹ ਕੰਮ ਨਹੀਂ ਉਹ ਕਿਸੇ ਆਉਣੇ ਤੈਨੂੰ ਦੱਸਦੇ ਹੈ ਜਿਹੜੇ ਕੱਪੜੇ ਵੇਖ ਵੇਖ ਕੇ ਬੜਾ ਖੁਸ਼ ਹੋਣਾ ਹੈ ਜਿਹੜੇ ਪਦਾਰਥ ਵੇਖ ਵੇਖ ਕੇ ਬੜਾ ਖੁਸ਼ ਹੋ ਰਿਹਾ ਹਾਂ ਮਾਇਆ ਵੇਖ ਵੇਖ ਕੇ ਬੜਾ ਖੁਸ਼ ਹੋ ਰਿਹਾ ਇਹ ਕੰਮ ਕਿਸੇ ਨਹੀਂ ਆਉਣੇ ਮਹਾਰਾਜ ਕਹਿੰਦੇ ਤੂੰ ਆਪਣੀ ਇੱਛਾ ਪੂਰੀ ਕਰ ਲਈ ਨਾ ਚਾਰਜ ਤੇਰਾ ਲੱਥ ਗਿਆ ਹੁਣ ਸਾਡਾ ਵਜਨ ਮੰਨ ਤੇ ਇਸ ਤਰ੍ਹਾਂ ਕਰ ਆ ਜੋ ਕੋਈ ਵੀ ਵਸਤੂਆਂ ਲੈ ਕੇ ਆਇਆ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਸਾਰੀਆਂ ਗਰੀਬ ਗੁਰਬੇ ਨੂੰ ਲਟਾ ਦੇ ਸਾਰਾ ਕੁਝ ਵੰਡ ਦੇ ਭਾਰ ਆਪਾਂ ਕੀ ਕਰਨਾ ਹੈ ਸਾਹਿਬ ਕਹਿੰਦੇ ਆ ਜਿਹੜੇ ਵਿਚਾਰੇ ਰੰਗ ਜਿਨ੍ਹਾਂ ਦੇ ਕੱਪੜੇ ਪਾਟੇ ਕਈਆਂ ਦੇ ਪਾਉਣ ਨੂੰ ਧਨ ਤੇ ਸਾਰੇ ਵਸਤਰ ਨਹੀਂ ਇਹਨਾਂ ਨੂੰ ਵੰਡਦੇ ਲੈ ਕੇ ਬਹੁਤ ਸੁੱਖ ਪਾਉਣਗੇ ਆ ਤੇਰੇ ਸਿਰ ਤੇ ਅਸੀਸਾਂ ਦੇਣਗੇ ਤੈਨੂੰ ਦੁਆਵਾਂ ਦਿੰਦੇ ਜਾਣਗੇ ਮਹਾਰਾਜ ਜਦੋਂ ਹੱਸੇ ਦੇ ਭਾਈ ਮਰਦਾਨਾ ਜੀ ਸ਼ਰਮਿੰਦੇ ਹੋ ਗਏ ਗੁਰੂ ਨਾਨਕ ਸਾਹਿਬ ਦੇ ਹੱਸਣ 'ਚ ਹੀ ਉਪਦੇਸ਼ ਸੀ ਵੀ ਭਾਈ ਮਰਦਾਨਾ ਜਾਣ ਗਿਆ ਵੀ ਮਹਾਰਾਜ ਮੈਨੂੰ ਏਦਾਂ ਕਰਦਿਆਂ ਵੇਖ ਵੇਖ ਹੱਸ ਪਏ ਨੇ ਮਹਾਰਾਜ ਸਾਹਿਬ ਜੀ ਅਸਲ ਵਿੱਚ ਮੈਨੂੰ ਚਾਹ ਰਹੇ ਨੇ ਵੀ ਇਹੋ ਜਿਹੇ ਪਦਾਰਥਾਂ ਦੀ ਖਿੱਚ ਵਿੱਚ ਮੈਂ ਨਾ ਪਾਵਾਂ ਗੁਰੂ ਨਾਨਕ ਸਾਹਿਬ ਦੇ ਹੱਸਣ ਦੀ ਰਮਜ ਦੇ ਵਿੱਚ ਹੀ ਭਾਈ ਮਰਦਾਨਾ ਸ਼ਰਮਿੰਦਾ ਹੋ ਗਿਆ ਆਪਣੇ ਹਿਰਦੇ ਦੇ ਵਿੱਚ ਵਿਚਾਰ ਕਰਨ ਲੱਗ ਪਿਆ ਵੀ ਮੈਨੂੰ ਕੀ ਹੋ ਗਿਆ ਚੰਗੇ ਭਲੇ ਨੂੰ ਮਹਾਰਾਜ ਨਾਲ ਰਹਿੰਦਾ ਸੀ ਤੇ ਮੈਂ ਆ ਬੇਸਮਝ ਕਿਉਂ ਹੋ ਗਿਆ ਵੇਖੋ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਮੈਨੂੰ ਸੋਨੇ ਦੀ ਧਰਤੀ ਵਿਖਾਏ ਤਰ੍ਹਾਂ ਤਰ੍ਹਾਂ ਦੇ ਪਦਾਰਥ ਵਿਖਾਏ ਕਲਯੁਗ ਨੇ ਆ ਕੇ ਕਿਹਾ ਸੀ ਵੀ ਤਰ੍ਹਾਂ ਤਰ੍ਹਾਂ ਦੇ ਹੀਰੇ ਮੋਤੀ ਜਵਾਹਰ ਆਦਿਕ ਜੋ ਚਾਹੀਦਾ ਹੈ ਉਹੀ ਲੈ ਲਓ ਕਹਿੰਦੇ ਵੀ ਉਹ ਤਰ੍ਹਾਂ ਤਰ੍ਹਾਂ ਦੇ ਪਦਾਰਥ ਉਹ ਵੇਖ ਕੇ ਨਹੀਂ ਮੈਂ ਰੀਝਿਆ ਮੈਂ ਉਹ ਵੇਖ ਕਰਕੇ ਕਹਿੰਦੇ ਵੀ ਡੋਲਿਆ ਨਹੀਂ ਜਿੱਥੇ ਸੋਨੇ ਦੀ ਧਰਤੀ ਸੀ ਉੱਥੇ ਮੇਰੇ ਮਨ ਦੇ ਵਿੱਚ ਨਹੀਂ ਆਇਆ ਵੀ ਥੋੜ੍ਹਾ ਜਿਹਾ ਮਰਦਾਨਿਆ ਕੋਈ ਇੱਥੋਂ ਤੋਲਾ ਅੱਧਾ ਤੋਲਾ ਜਿਹੜਾ ਹੈ ਕੋਈ ਸੋਨਾ ਕੋਈ ਪਦਾਰਥ ਹੀ ਲੈ ਜਾ ਪੱਲੇ ਬੰਨ ਕੇ ਉੱਥੇ ਮਹਾਰਾਜ ਨੇ ਇੰਨਾ ਸਿਦਕ ਬਖਸ਼ਿਆ ਮੈਨੂੰ
ਉੱਥੇ ਕਹਿੰਦੇ ਵੀ ਮੈਂ ਡੋਲਿਆ ਨਹੀਂ, ਉੱਥੇ ਮੈਂ ਲੋਭ ਲਾਲਚ ਨਹੀਂ ਕੀਤਾ। ਤੇ ਉੱਥੇ ਗੁਰੂ ਨਾਨਕ ਸਾਹਿਬ ਜੀ ਨੇ ਵੀ ਮੈਨੂੰ ਤਨਕ ਮਾਤਰ ਥੋੜਾ ਜਿੰਨਾ ਵੀ ਕੋਈ ਪਦਾਰਥ ਦਾ ਲੋਭ ਲਾਲਚ ਨਹੀਂ ਕਰਨ ਦਿੱਤਾ, ਵੀ ਜਿੱਥੇ ਡੋਲਣਾ ਸੀ ਵੱਡੇ ਵੱਡੇ ਪਦਾਰਥ ਵੇਖ ਕੇ ਉੱਥੇ ਮਹਾਰਾਜ ਸਾਹਿਬ ਜੀ ਨੇ ਮੈਨੂੰ ਡੋਲਣ ਨਹੀਂ ਦਿੱਤਾ। ਪਰ ਆ ਕੀ ਹੈ ਵੀ ਉਹਦੇ ਬਰਾਬਰ ਸੋਨੇ ਦੇ ਪਹਾੜਾਂ ਦੇ ਬਰਾਬਰ ਤੇ ਵਸਤੂਆਂ ਥੋੜੀਆਂ ਹੀ ਨੇ ਨਾ, ਇਹ ਕੱਪੜੇ ਹੀ ਹੈ, ਆ ਥੋੜੀ ਜਿਹੀ ਮਾਇਆ ਜਿਹੜੀ ਮੈਂ ਲੈ ਆਇਆ ਤੇ ਬੜਾ ਖੁਸ਼ ਹੋ ਗਿਆ ਵੀ ਬੜਾ ਕੁਝ ਲਿਆਂਦਾ। ਅੱਗੇ ਦੇ ਵੀ ਮੈਂ ਮਾਨ ਲੋਭ ਮੈਂ ਮਤ ਬਿਰਮਾਨੀ, ਇਹ ਲੋਭ ਦੇ ਚ ਮੇਰੀ ਜਿਹੜੀ ਮਤ ਹੈ ਨਾ ਇਹ ਭੁੱਲ ਗਈ ਹੈ, ਆਪਣੀ ਵਡਿਆਈ ਦੇ ਮਾਣ ਵਿੱਚ ਪਦਾਰਥਾਂ ਦੇ ਲੋਭ ਦੇ ਵਿੱਚ ਮੇਰੀ ਮਤ ਫਿਰ ਗਈ। ਉਹ ਮਰਦਾਨਿਆਂ ਇਹੀ ਖੱਟਿਆ ਜਿੱਥੇ ਵੱਡੇ ਵੱਡੇ ਸੋਨੇ ਦੇ ਪਹਾੜ ਸਨ, ਉੱਥੇ ਨਾ ਤੂੰ ਡੋਲਿਆ ਤੇ ਆ ਥੋੜੇ ਜਿਹੇ ਕੱਪੜੇ ਲੀੜਿਆਂ ਤੇ ਡੋਲ ਗਿਆ। ਮਹਾਰਾਜ ਦਾ ਬਚਨ ਸਤ ਕਰਕੇ ਮੰਨਿਆ, ਮਹਾਰਾਜ ਸਤ ਬਚਨ ਮੈਂ ਭੁੱਲਾ, ਲੀੜੇ ਵੇਖਿਆ ਜਿੱਥੇ ਮਹਾਰਾਜ ਸਨ, ਬੜੇ ਗਰੀਬ ਜੇ ਕੰਗਾਲ ਦੇ ਲੋਕ ਉੱਥੇ ਖਲੋਤੇ ਹਨ। ਆ ਸਾਰੀ ਜਿਹੜੀ ਕੋਈ ਵਸਤੂ ਕੱਪੜਾ ਲੀੜਾ ਪਦਾਰਥ ਮਾਇਆ ਛੇਤੀ ਭਾਈ ਮਰਦਾਨੇ ਨੇ ਮਹਾਰਾਜ ਦਾ ਬਚਨ ਮੰਨ ਕੇ ਸਭ ਗਰੀਬਾਂ ਨੂੰ ਲੁਟਾ ਦਿੱਤਾ, ਦਾਨ ਕਰ ਦਿੱਤਾ। ਉਸ ਵੇਲੇ ਮਹਾਰਾਜ ਦੀ ਕਿਰਪਾ ਦੇ ਨਾਲ ਜਿੰਨੇ ਵੀ ਪਦਾਰਥ ਸਨ ਉਹ ਸਾਰੇ ਵੰਡ ਵੰਡਾ ਕੇ ਬਿਰਖਤ ਪਦਾਰਥ ਤੇ ਮਨ ਕਰਕੇ, ਤੇ ਜਿਹੜਾ ਆਪਣਾ ਸੀ ਉਹਨੂੰ ਪਦਾਰਥਾਂ ਵੱਲੋਂ ਆਪਣੇ ਮਨ ਨੂੰ ਤਿਆਗੀ ਕਰ ਲਿਆ, ਪਦਾਰਥਾਂ ਦਾ ਕੋਈ ਮੋਹ ਨਹੀਂ ਕੀਤਾ, ਥੋੜਾ ਜਿੰਨਾ ਵੀ ਕੁਝ ਰੱਖਣ ਦਾ ਲਾਲਚ ਨਾ ਆਇਆ। ਤੇ ਰਹੇ ਟੇਕ ਸਤਿਗੁਰ ਕੀ ਧਰਕੈ, ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਦੀ ਟੇਕ ਧਾਰ ਕੇ ਰਿਹਾ, ਭਾਵ ਮਹਾਰਾਜ ਦਾ ਆਸਰਾ ਹੀ ਮੰਨਿਆ, ਪਦਾਰਥਾਂ ਦਾ ਲੋਭ ਲਾਲਚ ਨਹੀਂ ਮੰਨਿਆ। ਤੇ ਇਹ ਤੋਂ ਬਾਅਦ ਫਿਰ ਮੁੜ ਕੇ ਕਦੀ ਵੀ ਭਾਈ ਮਰਦਾਨੇ ਜੀ ਨੇ ਕਹਿੰਦੇ ਵੀ ਇਹੋ ਜਿਹਾ ਕੋਈ ਵਿਕਾਰ ਚੇਤੇ ਨਹੀਂ ਕੀਤਾ ਵੀ ਮੇਰੀ ਵਡਿਆਈ ਹੋਵੇ, ਪੂਜਾ ਹੋਵੇ, ਪਦਾਰਥ ਮਿਲਣਾ। ਸਤ ਸੰਤੋਖ ਦਇਆ ਧਰਮ ਦੇ ਚ ਆਪਣੇ ਚਿੱਤ ਨੂੰ ਦ੍ਰਿੜ ਕਰ ਲਿਆ। ਗੁਰੂ ਨਾਨਕ ਸਾਹਿਬ ਮਹਾਰਾਜ ਸਾਹਿਬ ਜੀ ਨੇ ਇਹੀ ਸਮਝਾਇਆ ਵੀ ਜਿੰਨੀਆਂ ਹੀ ਪੰਡਾਂ ਬੰਨੀ ਜਾਓਗੇ ਓਨੇ ਹੀ ਔਖੇ ਹੋਵੋਗੇ, ਜਿੰਨਾ ਭਾਰ ਘੱਟ ਹੋਊਗਾ ਓਨਾ ਹੀ ਆਨੰਦ ਮਾਣੋਗੇ। ਬੰਦਾ ਬਹੁਤ ਹੀ ਪੰਡਾਂ ਬੰਨੀ ਜਾਂਦਾ, ਪੰਡਾਂ ਤੋਂ ਭਾਵ ਬੋਝ ਤਰ੍ਹਾਂ ਤਰ੍ਹਾਂ ਦੇ ਚੁੱਕੀ ਫਿਰਦਾ ਏ। ਇਹ ਤਾਂ ਕਰਨਾਲ ਦੇ ਇਲਾਕੇ ਦੇ ਵਿੱਚ ਭਾਈ ਮਰਦਾਨੇ ਦੀ ਵਡਿਆਈ ਵੀ ਕਰਾ ਤੀ, ਸਾਰਾ ਕੋਈ ਗਰੀਬਾਂ ਨੂੰ ਵੀ ਵੰਡਾ ਤਾ ਤੇ ਉਪਦੇਸ਼ ਵੀ ਦੇ ਦਿੱਤਾ ਵੀ ਪਦਾਰਥਾਂ ਨਾਲ ਮੋਹ ਨਹੀਂ ਕਰਨਾ, ਤੇ ਮਹਾਰਾਜ ਅੱਗੇ ਚੱਲ ਪਏ। ਇੱਥੋਂ ਜਦੋਂ ਤੁਰਨ ਲੱਗੇ ਤੇ ਗੁਰੂ ਨਾਨਕ ਸਾਹਿਬ ਜੀ ਨੇ ਸਰੀਰ ਤੇ ਬੜਾ ਹੀ ਅਦਭੁਤ ਅਦਭੁਤ ਹੁੰਦਾ ਬੜਾ ਅਚਰਜ ਲਿਬਾਸ ਧਾਰ ਲਿਆ, ਜਿਹਨੂੰ ਵੇਖ ਕੇ ਹਰ ਕੋਈ ਹੈਰਾਨ ਹੋਵੇ ਵੀ ਇਹ ਕਿਹੋ ਜਿਹੇ ਕੱਪੜੇ ਪਾਏ ਹਨ। ਤੁਰਨ ਲੱਗੇ ਮਹਾਰਾਜ ਕੀ ਕੀਤਾ ਵੀ ਕੇਸਰ ਦਾ ਲਾਲ ਰੰਗ ਦਾ ਟਿੱਕਾ ਗੁਰੂ ਨਾਨਕ ਸਾਹਿਬ ਜੀ ਨੇ ਮੱਥੇ ਤੇ ਲਾ ਲਿਆ, ਤੇ ਜੋ ਸਿਰ ਦੇ ਉੱਤੇ ਦਸਤਾਰ ਸੀ ਉਹ ਦਸਤਾਰ ਦੇ ਉੱਤੇ ਹੀ ਮਹਾਰਾਜ ਨੇ ਇੱਕ ਸਾਧੂਆਂ ਵਾਲੀ ਕੁਲਾ ਹੁੰਦੀ ਹੈ ਉੱਚੀ ਜੀ, ਸਾਧੂਆਂ ਵਾਲੀ ਕੁਲਾ ਮਹਾਰਾਜ ਨੇ ਧਾਰਨ ਕਰ ਲਏ। ਤੇ ਜਿਹੜਾ ਮਹਾਰਾਜ ਜੀ ਨੇ ਕੱਪੜਾ ਸੀ ਆਪਣੇ ਤਨ ਦੇ ਉੱਪਰਲੇ ਪਾਸੇ ਭਗਵੇ ਰੰਗ ਦਾ ਕੱਪੜਾ ਲੈ ਲਿਆ, ਉਹਦੇ ਨਾਲ ਤਨ ਢੱਕ ਲਿਆ, ਤੇ ਜੋ ਤੇੜ ਦਾ ਵਸਤਰ ਸੀ ਉਹ ਮਹਾਰਾਜ ਨੇ ਨੀਲੇ ਰੰਗ ਦਾ ਚਾਦਰੇ ਦੇ ਨਾਲ ਆਪਣਾ ਜਿਹੜਾ ਤੇੜ ਦਾ ਵਸਤਰ ਲੈ ਲਿਆ, ਨੀਲੇ ਰੰਗ ਦਾ ਚਾਦਰਾ ਮਾਰ ਲਿਆ। ਤੇ ਗਰੀਬ ਨੂੰ ਆਹ ਗੁਰੂ ਨਾਨਕ ਦੇਵ ਮਹਾਰਾਜ ਨੇ ਬੜੀ ਲੰਮੀ ਮਾਲਾ ਆਪਣੇ ਗਲ ਦੇ ਚ ਪਾ ਕੇ ਹੇਠਾਂ ਨੂੰ ਲਮਕਾ ਲਏ, ਤੇ ਇੱਕ ਸੋਹਣਾ ਜਿਹਾ ਰੁਮਾਲ ਹੱਥ ਦੇ ਚ ਲੈ ਲਿਆ ਮਹਾਰਾਜ ਦੇ, ਬੜਾ ਸੋਹਣਾ ਲੱਗਦਾ ਹੈ। ਫਿਰ ਚਰਨਾਂ ਦੇ ਚ ਇੱਕ ਪਾਸੇ ਮਹਾਰਾਜ ਨੇ ਨੋਕਦਾਰ ਜੁੱਤੀ ਹੁੰਦੀ ਨਾ, ਜਿਵੇਂ ਜਿਹਦੀ ਚੁੰਝ ਜੀ ਤਾਂ ਹੁੰਦੀ ਜਿਹਨੂੰ ਕਹਿ ਦਿੰਦੇ ਵੀ ਪੰਜਾਬੀ ਜੁੱਤੀ ਹੈ,
एक चरण देज महाराज ने ओ नोक नोकदार जुती पा लए ते एक चरण देज महाराज ने खड़ा पा ली एदा दा भेख बना लिया अद्धा गलबास वेखण वालियां नूं किसे नूं लगे भगवे कपड़े जिवें हिंदू साधु पाउंदे आ ते पुराने जिहड़े मुसलमान फकीर हुंदे सी उह वी नीला बस्तर रख लैंदे सन ते महाराज ने नीला चादरा मार लिया भगवा उपर लै लिया फिर एक चरण च खड़ा पा ली एक दे च नोकदार जुत्ती पा ली लम्मी माला मथे दे टिक्का हाथ विच रुमाल पकड़ लिया हिंदू तुरक ना लख पर है कहिंदे भी वेख के नहीं लगदा भी ये हिंदू हन जां इह मुसलमान ने असल च महाराज दे लिबास दे विच ही ਇਹ ਸੱਚ ਛੁਪਿਆ ਵੀ ਅਸੀਂ ਨਾ ਹਿੰਦੂ ਹਾਂ ਤੇ ਨਾ ਮੁਸਲਮਾਨ ਹਾਂ ਪਰ ਹਿੰਦੂ ਤੇ ਮੁਸਲਮਾਨ ਸਾਰਿਆਂ ਦੇ ਸਾਂਝੇ ਹੈ ਵੀ ਜਿਹੜਾ ਸਾਡੀ ਸ਼ਰਨ ਆਵੇ ਏਦਾਂ ਦਾ ਲਿਬਾਸ ਗੁਰੂ ਨਾਨਕ ਦੇਵ ਮਹਾਰਾਜ ਨੇ ਕਰਨਾਲ ਤੋਂ ਤੁਰਨ ਸਮੇਂ ਬਣਾ ਲਿਆ ਤੇ ਲਾਹੌਰ ਨੂੰ ਏਦਾਂ ਦਾ ਹੀ ਲਿਬਾਸ ਬਣਾ ਕੇ ਗਏ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਦਾ ਬੜਾ ਸੋਹਣਾ ਕਹਿੰਦੇ ਵੀ ਚਿੱਟੇ ਰੰਗ ਦਾ ਤੇ ਵਿੱਚ ਕਾਲੇ ਰੰਗ ਦਾ ਚਿੱਟਾ ਤੇ ਕਾਲਾ ਦਾੜਾ ਮਹਾਰਾਜ ਜੀ ਦਾ ਬੜਾ ਸੋਹਣਾ ਲੱਗ ਰਿਹਾ ਹੈ ਕਿਤੇ ਉਹ ਚਿੱਟਾ ਹੈ ਤੇ ਕਿਤੇ ਉਹ ਕਾਲਾ ਦਾੜਾ ਹੈ ਤੇ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਮੁਖੋਂ ਕੋਈ ਬਚਨ ਬੋਲਦੇ ਹੈ ਤੇ ਵੱਡੇ ਵੱਡੇ ਜਿਹੜੇ ਗੁਣੀ ਗਿਆਨੀ ਵਿਦਵਾਨ ਨੇ ਉਹਨਾਂ ਦਾ ਵੀ ਮਨ ਮੋਹਿਆ ਜਾਵੇ ਨਹੀਂ ਤੇ ਜਿਹੜੇ ਵਿਦਵਾਨ ਹੁੰਦੇ ਆ ਨਾ ਇਹ ਨਹੀਂ ਕਿਸੇ ਦੀ ਗੱਲ ਮੰਨਦੇ ਕਹਿੰਦੇ ਅਸੀਂ ਘੱਟ ਪੜ੍ਹੇ ਹਾਂ ਇਹ ਦੂਜੇ ਦੀ ਗੱਲ ਨੱਕ ਤੇ ਨਹੀਂ ਕਿਸੇ ਦੇ ਚੜ੍ਹਦੀ ਜਿਹੜਾ ਕੋਈ ਬਹੁਤਾ ਪੜ੍ਹਿਆ ਲਿਖਿਆ ਹੋਵੇ ਕੋਈ ਗੁਣੀ ਗਿਆਨੀ ਹੋਵੇ ਪਰ ਗੁਰੂ ਨਾਨਕ ਸਾਹਿਬ ਜਦੋਂ ਬਚਨ ਕਰਦੇ ਕਹਿੰਦੇ ਵੱਡੇ ਵੱਡੇ ਗੁਣੀ ਗਿਆਨੀਆਂ ਨੂੰ ਵੀ ਮਹਾਰਾਜ ਦਾ ਬਚਨ ਮੋਹ ਲੈਂਦਾ ਚੰਗਾ ਲੱਗਦਾ ਜੇ ਕੋਈ ਤੁਰਕ ਮੁਸਲਮਾਨ ਮਿਲਦਾ ਨਾ ਮਹਾਰਾਜ ਨੂੰ ਤੇ ਆ ਕੇ ਕੋਈ ਆਪਣੇ ਅੰਦਰ ਦਾ ਸੰਸਾ ਕੋਈ ਅੰਦਰ ਦੀ ਚਿੰਤਾ ਜ਼ਾਹਰ ਕਰਦਾ ਮਹਾਰਾਜ ਉਸੇ ਤੁਰਕੀ ਦੀ ਰੀਤ ਦੇ ਚ ਪਾਪ ਵੀ ਮੁਸਲਮਾਨਾਂ ਦੀ ਜਿਹੜੀ ਜ਼ਬਾਨ ਹੈ ਅਰਬੀ ਫਾਰਸੀ ਦੇ ਵਿੱਚ ਹੀ ਉਚਾਰ ਕੇ ਉਪਦੇਸ਼ ਦੇ ਦਿੰਦੇ ਉਹਨਾਂ ਦਾ ਸ਼ੰਕਾ ਨਿਵਰਤ ਕਰ ਦਿੰਦੇ ਜੇ ਕੋਈ ਹਿੰਦੂ ਆ ਕੇ ਮਹਾਰਾਜ ਜੀ ਦੇ ਕੋਲੋਂ ਕੋਈ ਪੁੱਛਦਾ ਪਰਮਾਰਥ ਦੀ ਸੋਝੀ ਵਾਸਤੇ ਬਚਨ ਉਹਨੂੰ ਮਹਾਰਾਜ ਸਾਹਿਬ ਜੀ ਉਸੇ ਤਰ੍ਹਾਂ ਜਿੱਦਾਂ ਦੇ ਹਿੰਦੂਆਂ ਦੀ ਬੋਲ ਬਾਣੀ ਹੈ ਉਸ ਢੰਗ ਨਾਲ ਸਮਝਾ ਕੇ ਉਹਨੂੰ ਉੱਤਰ ਦਿੰਦੇ ਉਹਨੂੰ ਜਿੰਨੇ ਵੀ ਲੋਕ ਹੋਏ ਹੈ ਜਿਹੜੇ ਗੁਰੂ ਨਾਨਕ ਸਾਹਿਬ ਜੀ ਦਾ ਇਹੋ ਜਿਹਾ ਅਚਰਜੀ ਲਿਬਾਸ ਵੇਖਦੇ ਹਨ ਭਗਵੇ ਨੀਲੇ ਬਸਤਰ ਹਨ ਕਿਸੇ ਕੋਲ ਜਾਣਿਆ ਨਹੀਂ ਜਾਂਦਾ ਸੁੱਖਾਂ ਦੇ ਦੇਣ ਹਾਰੇ ਗੁਰੂ ਨਾਨਕ ਸਾਹਿਬ ਨੇ ਇਹੋ ਜਿਹਾ ਭੇਸ ਧਾਰਿਆ ਵੀ ਕਿਸੇ ਕੋਲ ਜਾਣਿਆ ਨਹੀਂ ਗਿਆ ਕਿਸੇ ਨੂੰ ਪਤਾ ਨਹੀਂ ਲੱਗਾ ਵੀ ਇਹ ਕੌਣ ਹਨ ਤੇ ਕਿੱਥੋਂ ਆਏ ਨੇ ਜਗਤ ਦੇ ਮਾਲਕ ਗੁਰੂ ਨਾਨਕ ਦੇਵ ਸਾਹਿਬ ਜੀ ਏਦਾਂ ਜਿਹੜਾ ਕੋਈ ਰਾਜ ਵੀ ਮਿਲਦਾ ਉਹਨੂੰ ਉਪਦੇਸ਼ ਦਿੰਦਿਆਂ ਹੋਇਆ ਤੇ ਲਾਹੌਰ ਦੇ ਰਸਤੇ ਤੇ ਤੁਰੇ ਜਾ ਰਹੇ ਹਨ ਤੇ ਜੇ ਕੋਈ ਰਾਹ ਰੇਜ ਮਿਲਦਾ ਉਹਨੂੰ ਕਹਿੰਦੇ ਵੀ ਪਰਮੇਸ਼ਰ ਦਾ ਨਾਮ ਜਪਿਆ ਕਰ ਮਹਾਰਾਜ ਸਾਹਿਬ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਦਰਸ਼ਨ ਕਰਕੇ ਜਿਹੜੇ ਵਿਸ਼ੇ ਵਾਸ਼ਨਾ ਹੈ ਉਹ ਸਾਰੀ ਦੂਰ ਹੁੰਦੀ ਹੈ ਜੋ ਗੁਰੂ ਸਾਹਿਬ ਦਾ ਦਰਸ਼ਨ ਕਰਦਾ ਹੈ ਗੁਰੂ ਨਾਨਕ ਦੇਵ ਮਹਾਰਾਜ ਹਰ ਇੱਕ ਨੂੰ ਕਹਿੰਦੇ ਭਾਈ ਸਤ ਸੰਗਤ ਦੀ ਸੇਵਾ ਮਨ ਲਾ ਕੇ ਕਰਿਆ ਕਰੋ ਤੇ ਨਾਮ ਜਪੋ ਅੱਗੇ ਲਾਹੌਰ ਦੀ ਸਾਖੀ ਰਾਮ ਕਰਨ ਤੋਂ ਪਹਿਲਾਂ ਭਾਈ ਸੰਤੋਖ ਸਿੰਘ ਜੀ ਮੰਗਲ ਕਰਦੇ ਨੇ ਮਨ ਨੂੰ ਸੰਬੋਧਨ ਕਰਕੇ ਕਹਿੰਦੇ ਹੇ ਮੇਰੇ ਮਨਾ ਮੈਂ ਤੈਨੂੰ ਨਮਸਕਾਰ ਕਰਦਾ ਹਾਂ ਤੈਨੂੰ ਹੀ ਮੈਂ ਕਹਿੰਦੇ ਮੱਥਾ ਟੇਕਦਾ ਹਾਂ ਕਰ ਵੀ ਜਿੰਨੇ ਵੀ ਤੇਰੇ ਅੰਦਰ ਵਿਕਾਰ ਨੇ ਉਹ ਤੂੰ ਸਾਰੇ ਹੀ ਛੱਡ ਦੇ ਕਿਉਂਕਿ ਸ਼ੁੱਧ ਮਨ ਪਰਮੇਸ਼ਰ ਦਾ ਹੀ ਰੂਪ ਨੇ ਤੇ ਨਮਸਕਾਰ ਪਰਮੇਸ਼ਰ ਨੂੰ ਹੈ ਸ਼ੁੱਧ ਮਨ ਵਾਹਿਗੁਰੂ ਦਾ ਰੂਪ ਹੈ ਮਹਾਰਾਜ ਤੀਸਰੇ ਪਾਤਸ਼ਾਹ ਦਾ ਵਚਨ ਹੈ ਨਾ ਮਨ ਤੂੰ ਜੋਤ ਸਰੂਪ ਹੈ ਜੋਤੀ ਸਰੂਪ ਹੀ ਆ ਮਨ ਜਦੋਂ ਸ਼ੁੱਧ ਹੋਵੇ ਜੇ ਮਨ 'ਚ ਵਿਕਾਰ ਹੈ ਉਹਨਾਂ ਚਿਰ ਭਟਕਿਆ ਰਹਿੰਦਾ ਭਰਮਿਆ ਰਹਿੰਦਾ ਹੈ ਭਾਈ ਸੰਤੋਖ ਸਿੰਘ ਜੀ ਕਹਿੰਦੇ ਇਹ ਮਨਾ ਵਿਕਾਰ ਛੱਡ ਦੇ ਸ਼ੁੱਧ ਹੋ ਜਾ
ते शुद्ध हो मेरे मना, मैं तेनू भी मत्था टेकदा भी तू परमेश्वर का ही रूप है। विकार छड के श्री गुरु नानक देव महाराज जी की मना शरण विच पै जा। जो गुरु नानक साहब जी की शरण पै जाएगा ते तेरा संसार तो पार उतारा हो जाएगा। भाई बाला जी ये गुरु अंगद देव महाराज जी के दरबार दे खडूर साहब कथा सुना रहे ने। भाई बाला जी कहिंदे हे गुरु अंगद देव महाराज श्रेष्ठ गुणा की खान हो आप सुनो। महाराज सुंदर कथा सुनो सुखदानी, हे सुखा दे देन हारे गुरु नानक देव महाराज जी कथा सुनो आप। महाराज एदा गुरु नानक साहब जी ने जो भेख बना लिया ना भी दमाले अपनी दस्तार दे उते कुला धार ले, मथे दे लाल जिहा केसर दा टिक्का ला लिया, गल दे लम्मी माला भगवे रंग दा महाराज जी ने कुड़ता पा लिया, नीले रंग दा चादरा जिहा महाराज साहब जी ने बन लिया, हाथ विच महाराज दे बड़ा सोहना रुमाल, एक चरण विच चुंझ वाली जुत्ती, एक जखड़ा, ਇੱਦਾਂ ਦਾ ਭੇਖ ਬਣਾ ਕੇ ਮਹਾਰਾਜ ਬਹੁਤ ਹੀ ਥਾਵਾਂ ਤੇ ਵਿਚਰੇ। ਇਹਦੇ ਕਾਹਦੇ ਵਾਸਤੇ ਵਿਚਰੇ ਨੇ ਮਹਾਰਾਜ? ਲੋਕਾਂ ਦੀ ਕਲਿਆਣ ਹੋ ਜੇ ਵਿਚਾਰ ਕੇ ਵੀ ਦੁਨੀਆਂ ਗਲਤ ਪਾਸੇ ਲੱਗੀ ਹੈ, ਇਹਨਾਂ ਦਾ ਭਲਾ ਹੋ ਜਾਵੇ, ਸੰਸਾਰ ਦਾ ਭਲਾ ਕਰਨ ਵਾਸਤੇ। ਇੱਦਾਂ ਰਾਮਤ ਕਰਦੇ ਸਹਿਜ ਸੁਭਾਏ, ਸੁਧੇ ਸਿੱਧ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਰਾਮਤ ਕਰਦੇ ਹੋਇਆ ਚੱਲਦਿਆਂ ਹੋਇਆਂ ਜਾ ਰਹੇ ਹਨ। ਚੱਲਦਿਆਂ ਚੱਲਦਿਆਂ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਲਾਹੌਰ ਸ਼ਹਿਰ ਦੇ ਚ ਪਹੁੰਚ ਗਏ। ਆਓ ਜੇ ਕਸਾਬਪੁਰਾ, ਕਸਾਈਆਂ ਦੀ ਬਸਤੀ ਸੀ, ਕਸਾਈ ਖਾਨਾ ਸੀ ਜਿਹਨੂੰ ਬੁੱਚੜਖਾਨਾ ਆਪਾਂ ਕਹਿੰਦੇ ਹਾਂ, ਬੁੱਚੜਖਾਨਾ ਵੇਖਿਆ ਲਾਹੌਰ ਦੇ ਗੁਰੂ ਨਾਨਕ ਦੇਵ ਮਹਾਰਾਜ ਨੇ। ਉਹ ਬੁੱਚੜਖਾਨਾ ਵੇਖ ਕੇ ਤੇ ਕਿਰਪਾ ਦੇ ਸਮੁੰਦਰ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਉੱਥੇ ਖੜੋ ਗਏ। ਮਹਾਰਾਜ ਨੇ ਕੀ ਵੇਖਿਆ ਵੀ ਜਿਉਂਦੀਆਂ ਗਊਆਂ ਫੜ ਫੜ ਕੇ ਤੇ ਬਹੁਤੀਆਂ ਮਾਰੀਆਂ ਜਾ ਰਹੀਆਂ ਨੇ, ਸਤਿਗੁਰੂ ਸਾਹਿਬ ਨੇ ਵੱਡਾ ਪਾਪ ਹੁੰਦਾ ਵੇਖਿਆ। ਮਹਾਰਾਜ ਸਾਹਿਬ ਜੀ ਕਹਿੰਦੇ ਵੀਰ ਰਸ ਵਿੱਚ ਬੜੇ ਆਏ, ਪਰ ਪੂਰਬਲਾ ਤਪ ਸੀ ਤੁਰਕਾਂ ਦਾ ਤੇ ਤਪ ਕਰਕੇ ਰਾਜ ਮਿਲਿਆ ਹੈ। ਮਹਾਰਾਜ ਨੇ ਇਹ ਜਾਣ ਕੇ ਵੀ ਇਹਨਾਂ ਦਾ ਅਜੇ ਤਪ ਤੇਜ ਥੋੜ੍ਹਾ ਕੁ ਰਹਿੰਦਾ, ਜਿਸ ਕਰਕੇ ਸਤਿਗੁਰੂ ਸਾਹਿਬ ਨੇ ਆਪਣਾ ਰੋਸ ਰੋਕ ਲਿਆ, ਆਪਣਾ ਗੁੱਸਾ ਰੋਕਿਆ। ਨਹੀਂ ਤੇ ਭਾਈ ਬਾਲਾ ਜੀ ਕਹਿੰਦੇ ਗੁਰੂ ਅੰਗਦ ਸਾਹਿਬ ਜੀ ਗੁਰੂ ਨਾਨਕ ਦੇਵ ਮਹਾਰਾਜ ਨੇ ਤਾਂ ਸਾਰੇ ਲਾਹੌਰ ਨੂੰ ਹੀ ਨਾਸ਼ ਕਰਨ ਦੀ ਇੱਛਾ ਧਾਰਦੀ ਸੀ ਵੀ ਬਚਨ ਕਰਕੇ ਸਾਰਾ ਸ਼ਹਿਰ ਹੀ ਸਵਾਹ ਕਰ ਦਈਏ। ਭਾਵੇਂ ਮਹਾਰਾਜ ਸਾਹਿਬ ਜੀ ਨੇ ਆਪਣੇ ਵੀਰ ਰਸ ਨੂੰ ਆਪਣੇ ਗੁੱਸੇ ਨੂੰ ਵੇਖ ਕੇ ਕਸਾਈ ਖਾਨਾ ਰੋਕ ਲਿਆ ਵੀ ਚਲੋ ਇਹਨਾਂ ਨੇ ਪੂਰਬਲਾ ਕੋਈ ਤਪ ਕੀਤਾ ਵੀ ਸਮਾਂ ਅਜੇ ਥੋੜ੍ਹਾ ਹੈ। ਇਹ ਮਹਾਰਾਜ ਨੇ ਰੋਕ ਕੇ ਤੇ ਫੇਰ ਵੀ ਭਾਈ ਬਾਲਾ ਜੀ ਕਹਿੰਦੇ ਮਹਾਰਾਜ ਨੇ ਵੀਰ ਰਸ ਵਿੱਚ ਆ ਕੇ ਬਚਨ ਕਹਿ ਹੀ ਦਿੱਤਾ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿਣ ਲੱਗੇ ਭਾਈ ਬਾਲੇ, ਹੇ ਭਾਈ ਮਰਦਾਨਿਆ, ਇਹ ਜਿਹੜਾ ਲਾਹੌਰ ਸ਼ਹਿਰ ਹੈ ਨਾ, ਇਸ ਦੇ ਵਿੱਚ ਸਵਾ ਪਹਿਰ ਦਿਨ ਚੜ੍ਹਦੇ ਦੇ ਨਾਲ ਕਹਿੰਦੇ ਵੀ ਜ਼ਹਿਰ ਦੀ ਤਰ੍ਹਾਂ ਬੜਾ ਹੀ ਕਹਿੰਦੇ ਦੁਖਦਾਈ ਕਹਿਰ ਹੀ ਵਰਤਿਆ ਕਰੇਗਾ, ਆਪਸ ਵਿੱਚ ਹੀ ਖਹਿ ਖਹਿ ਕੇ ਮਰਦੇ ਰਹਿਣਗੇ। ਇੱਥੇ ਕਿਉਂਕਿ ਸਵਾ ਪਹਿਰ ਦਿਨ ਚੜ੍ਹਦੇ ਨਾਲ ਵੀ ਗਊਆਂ ਦੀ ਹੱਤਿਆ ਕਰਨ ਰੂਪੀ ਵੀ ਬੜਾ ਕਹਿਰ ਵਾਪਰਦਾ, ਤੇ ਨਾਲ ਇਹ ਵੀ ਕਹਿ ਦਿੱਤਾ ਵੀ ਇੱਥੇ ਸਵਾ ਪਹਿਰ ਦੇ ਤੀਕਰ ਕਹਿਰ ਵਰਤਦਾ ਰਹੇਗਾ, ਆਪਸ ਵਿੱਚ ਕਹਿੰਦੇ ਰਹਿਣਗੇ। ਤੇ ਬਾਅਦ ਵਿੱਚ ਸਾਧ ਸੰਗਤ ਜਦੋਂ ਸਮਾਂ ਬੀਤਿਆ ਤੇ ਤੀਜੇ ਪਾਤਸ਼ਾਹ ਕੋਲ ਲਾਹੌਰ ਦੇ ਸਿੱਖਾਂ ਨੇ ਫਿਰ ਕਿਹਾ ਸੀ ਵੀ ਮਹਾਰਾਜ ਲਾਹੌਰ ਦੇ ਅੰਦਰ ਅੰਮ੍ਰਿਤਸਰ ਵੀ ਆਉਂਦਾ ਹੈ, ਆਪ ਬਖਸ਼ ਲਓ। ਤੇ ਗਰੀਬ ਨਵਾਜ਼ ਸਤਿਗੁਰੂ ਸਾਹਿਬ ਜੀ ਨੇ ਗੁਰੂ ਅਮਰਦਾਸ ਗੁਰੂ ਅੰਗਦ ਸਾਹਿਬ ਜੀ ਦੇ ਕੋਲ ਵੀ ਆਉਂਦੇ ਰਹੇ, ਵਾਰਾਂ ਦੇ ਵਧੀਕ ਦੇ ਫਿਰ ਬਚਨ ਆਉਂਦਾ ਹੈ ਲਾਹੌਰ ਸ਼ਹਿਰ
ਅੰਮ੍ਰਿਤ ਸਰ ਸ਼ਿਵਜੀ ਦਾ ਘਰ ਵੀ ਲਾਹੌਰ ਤਾਂ ਸ਼ਹਿਰ ਹੈ ਬਈ ਜਿੱਥੇ ਜ਼ਹਿਰ ਕਹਿਰ ਹੈ ਅਤੇ ਜਿਹੜਾ ਅੰਮ੍ਰਿਤਸਰ ਹੈ ਇਹਦੇ ਸ਼ਿਵਜੀ ਦਾ ਘਰ ਹੈ ਇਹਦਾ ਮਹਾਰਾਜ ਨੇ ਫਿਰ ਨਾਲ ਬਚਨ ਕੀਤੇ ਜਦੋਂ ਸਾਹਿਬਾਂ ਨੇ ਕਿਹਾ ਨਾ ਵੀ ਲਾਹੌਰ ਸ਼ਹਿਰ ਜ਼ਹਿਰ ਕਹਿਰ ਸਵਾ ਪਹਿਰ ਤਾਂ ਏਦਾਂ ਕਹਿ ਕੇ ਫਿਰ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿਣ ਲੱਗੇ ਮਹਾਰਾਜ ਕਹਿੰਦੇ ਭਾਈ ਬਾਲਿਆ ਸੁਣ ਇਹਨਾਂ ਦੇ ਪਿਛਲੇ ਤੇਜ ਤਪ ਕਰਕੇ ਇਹਦੇ ਤੁਰਕਾਂ ਦਾ ਬੜਾ ਹੀ ਤੇਜ ਹੈ ਇਹਨਾਂ ਦੁਸ਼ਟਾਂ ਦਾ ਇਹ ਭਾਰਤ ਦੇ ਵਿੱਚ ਬੜਾ ਪ੍ਰਤਾਪ ਹੈ ਜਦੋਂ ਕਹਿੰਦੇ ਵੀ ਹੁਣ ਨਹੀਂ ਦਸਵਾਂ ਜਾਮਾ ਅਸੀਂ ਧਾਰਾਂਗੇ ਭਵਿੱਖ ਤਬਾਕ ਕੀਤੇ ਮਹਾਰਾਜ ਨੇ ਲਾਹੌਰ ਚ ਖਲੋ ਕੇ ਵੀ ਜਦੋਂ ਗੁਰੂ ਗੋਬਿੰਦ ਸਿੰਘ ਦਾ ਰੂਪ ਹੋਵਾਂਗੇ ਸਾਹਿਬ ਜੀ ਕਹਿੰਦੇ ਉਸ ਵੇਲੇ ਧਰਮ ਪੰਥ ਪ੍ਰਗਟਾਵੋ ਤਬਹੀ ਖਾਲਸਾ ਪੰਥ ਰੂਪੀ ਧਰਮ ਮੈਂ ਪ੍ਰਗਟ ਕਰਾਂਗਾ ਜਿਹੜੇ ਮੇਰੇ ਸੂਰਮੇ ਹੋਣਗੇ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਇਹ ਸ਼ਸਤਰ ਧਾਰਨ ਕਰਕੇ ਤੇ ਯੁੱਧ ਮਚਾਇਆ ਕਰਨਗੇ ਜੰਗ ਕਰਿਆ ਕਰਨਗੇ ਇਹਨਾਂ ਤੁਰਕਾਂ ਦੇ ਨਾਲ ਕਿਉਂਕਿ ਕਲਗੀਧਰ ਮਹਾਰਾਜ ਸਾਹਿਬ ਜੀ ਦੇ ਕੋਲੋਂ ਇਹ ਖਾਲਸੇ ਨੂੰ ਬਖਸ਼ਿਸ਼ਾਂ ਮਿਲੀਆਂ ਕਈ ਕਹਿ ਦਿੰਦੇ ਵੀ ਇਹ ਲੜ ਕਿਉਂ ਪੈਂਦੇ ਆ ਇੱਦਾਂ ਨਹੀਂ ਕਰਨਾ ਚਾਹੀਦਾ ਮਹਾਰਾਜ ਗੁਰੂ ਨਾਨਕ ਸਾਹਿਬ ਜੀ ਦੇ ਵੇਖੋ ਭਵਿੱਖਤ ਬਚਨ ਨੇ ਵੀ ਸ਼ਸਤਰ ਧਾਰਨ ਕਰਕੇ ਆ ਯੁੱਧ ਧਰ ਕੇ ਯੁੱਧ ਮਚਾਵੇ ਵੀ ਸ਼ਸਤਰ ਧਾਰਿਆ ਕਰਨਗੇ ਤੇ ਜੰਗ ਕਰਿਆ ਕਰਨਗੇ ਤਾਂਹੀਓ ਬਚਨ ਆਉਂਦੇ ਜਾਤ ਗੋਤ ਸਿੰਘਨ ਕੀ ਦੰਗਾ ਦੰਗਾ ਇਨ ਸਤਿਗੁਰ ਤੇ ਮੰਗਾ ਨਹਿ ਛੋਡੈ ਦੰਗੇ ਕੀ ਬਾਨੈ ਮਰਨ ਕਰਿਓ ਸਿੰਘਨ ਪ੍ਰਵਾਨੇ ਕਹਿੰਦੇ ਮਰਨਾ ਪ੍ਰਵਾਨ ਕਰ ਲਿਆ ਪਰ ਦੰਗੇ ਤੋਂ ਭਾਵ ਧਰਮ ਦਾ ਯੁੱਧ ਲੜਨ ਦੀ ਆਦਤ ਨਹੀਂ ਖਾਲਸਾ ਛੱਡ ਸਕਦਾ ਧਰਮ ਦਾ ਜੰਗ ਕਰਨ ਨੂੰ ਪਛਾਣ ਨਹੀਂ ਹਟ ਸਕਦਾ ਤੇ ਗੁਰੂ ਨਾਨਕ ਦੇਵ ਪਾਤਸ਼ਾਹ ਕਹਿੰਦੇ ਜਦੋਂ ਮੇਰਾ ਖਾਲਸਾ ਪ੍ਰਗਟ ਹੋਵੇਗਾ ਅਸੀਂ ਦਸਵੇਂ ਜਾਮੇ ਦੇ ਵਿੱਚ ਜਦੋਂ ਖਾਲਸਾ ਫੌਜ ਪ੍ਰਗਟ ਕਰਾਂਗੇ ਭਾਈ ਬਾਲਿਆ ਤੁਰਕਾਂ ਕੀ ਸਭ ਸਫਾ ਉਡਾਵੇ ਤੁਰਕਾਂ ਦੇ ਰਾਜ ਦੀ ਸਫਾ ਉੱਡ ਜਾਵੇਗੀ ਉੱਠ ਗਈ ਸਫਾ ਮਲੇਸ਼ ਕੀ ਕਰ ਕੂੜਾ ਪਾਸਾਰ ਡੰਕਾ ਬਾਜੇ ਫਤਿਹ ਕਾ ਨੇਕ ਲੰਕੇ ਅਵਤਾਰ ਕਹਿੰਦੇ ਜਿੱਤ ਦੇ ਨਗਾਰੇ ਵੱਜਣਗੇ ਤੇ ਤੁਰਕਾਂ ਦੇ ਰਾਜ ਭਾਗ ਦੀ ਜਿਹੜੀ ਸਫਾ ਹੈ ਨਾ ਤੁਰਕਾਂ ਦੇ ਤਖਤ ਇਸ ਦੇਸ਼ ਤੋਂ ਇਸ ਭਾਰਤ ਦੇ ਵਿੱਚੋਂ ਅਸੀਂ ਚੁੱਕ ਦਿਆਂਗੇ ਪੁੱਟ ਦਿਆਂਗੇ ਤੇ ਮਾਂ ਪਾਪ ਜਿਹੜੇ ਹੁੰਦੇ ਆ ਫਿਰ ਸਾਰੇ ਪਾਪ ਕਰਨੇ ਹਟਾ ਦਿਆਂਗੇ ਤੇ ਧਰਮ ਦੇ ਸਹਿਤ ਨੀਤੀ ਦੇ ਸਹਿਤ ਮਹਾਰਾਜ ਸਾਹਿਬ ਜੀ ਕਹਿੰਦੇ ਵੀ ਰਾਜ ਭਾਗ ਪਹੁੰਚਾਵਾਂਗੇ ਭਵਿੱਖ ਦੇ ਵਿੱਚ ਵਚਨ ਹੋਏ ਸੀ ਜਿਹੜਾ ਖਾਲਸੇ ਦਾ ਰਾਜ ਹੋਇਆ ਵੀ ਰਾਜ ਕਰਾਂਗੇ ਅਸੀਂ ਵੀ ਅਸੀਂ ਸਿੱਖਾਂ ਕੋਲ ਰਾਜ ਖਾਲਸੇ ਕੋਲੋਂ ਰਾਜ ਕਰਾਵਾਂਗੇ ਤੇ ਰਾਜ ਹੋਵੇਗਾ ਧਰਮ ਤੇ ਨਿਆਂਕਾਰੀ ਨਿਆਂ ਵੀ ਹੋਵੇਗਾ ਇਨਸਾਫ਼ ਵੀ ਹੋਵੇਗਾ ਅਤੇ ਫਿਰ ਉਹ ਧਰਮ ਦੇ ਨਾਲ ਮਿਲਿਆ ਹੋਇਆ ਰਾਜ ਭਾਗ ਹੋਵੇਗਾ ਧਰਮ ਤੋਂ ਰਹਿਤ ਤੇ ਨਿਆਂ ਇਨਸਾਫ਼ ਤੋਂ ਰਹਿਤ ਰਾਜ ਨਹੀਂ ਹੋਵੇਗਾ ਤੇ ਸਾਧ ਸੰਗਤ 40 ਸਾਲ ਫਿਰ ਰਾਜ ਧਰਮ ਤੇ ਨਿਆਂ ਇਨਸਾਫ਼ ਦਾ ਰਿਹਾ ਹੀ ਆ ਨਾ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਨੇ ਇੱਦਾਂ ਭਵਿੱਖ ਦੇ ਬਚਨ ਕੀਤੇ ਗਰੀਬ ਨਵਾਜ ਸਾਹਿਬ ਜੀ ਨੇ ਵੀ ਅਸੀਂ ਰਾਜ ਭਾਗ ਇੱਦਾਂ ਦਾ ਪ੍ਰਗਟ ਕਰਾਂਗੇ ਵੀ ਸਾਰਿਆਂ ਨਾਲ ਇਨਸਾਫ਼ ਹੋਵੇਗਾ ਮਹਾਰਾਜ ਕਹਿੰਦੇ ਇੱਥੇ ਲਾਹੌਰ ਚ ਨਹੀਂ ਠਹਿਰਨਾ ਚੱਲ ਮਰਦਾਨੇ ਇੱਥੋਂ ਬਾਹਰ ਚੱਲੀਏ ਮਹਾਰਾਜ ਗੁਰੂ ਨਾਨਕ ਸਾਹਿਬ ਜੀ ਲਾਹੌਰ ਤੋਂ ਬਾਹਰ ਨਿਕਲੇ ਤੇ ਬਾਰ ਬਾਰ ਰਾਵੀ ਦੇ ਕੰਢੇ ਤੇ ਇੱਕ ਸੋਹਣੀ ਥਾਂ ਵੇਖ ਕੇ ਪਹੁੰਚ ਗਏ ਉੱਥੇ ਇੱਕ ਪਖੰਡੀ ਬ੍ਰਾਹਮਣ ਸੀ ਹੈ ਬ੍ਰਾਹਮਣ ਸੀ ਬ੍ਰਾਹਮਣ ਹੋਣਾ ਮਾੜੀ ਗੱਲ ਨੀ ਪਰ ਨਾਲ ਪਖੰਡ ਕਰ ਰਿਹਾ ਸੀ ਜਿਹਨੇ ਕਹਿੰਦੇ ਬੜਾ ਪਖੰਡ ਦਾ ਬੜਾ ਅਡੰਬਰ ਰਚਿਆ ਹੈ ਕਿਵੇਂ ਲੋਕਾਂ ਨੂੰ ਲੁੱਟਦਾ ਹੈ ਤੇ ਗੁਰੂ ਨਾਨਕ ਸਾਹਿਬ ਜੀ ਇਹਨੂੰ ਜਾ ਕੇ ਸਿੱਧੇ ਰਾਹੇ ਪਾਉਂਦੇ ਹਨ ਗਰੀਬ ਨਵਾਜ ਸਤਿਗੁਰੂ ਜਗਤ ਦੀ ਕਲਿਆਣ ਕਰ ਰਹੇ ਨੇ ਤੇ ਜਿੱਥੇ ਵੀ ਜਾਂਦੇ ਨੇ ਜੇ ਕੋਈ ਕਹਿੰਦਾ ਮਹਾਰਾਜ ਕੀ ਕਰਨਾ ਚਾਹੀਦਾ ਸਾਹਿਬ ਜੀ ਕਹਿੰਦੇ ਕਹਿਣਾ ਚਾਹੀਦਾ ਵਾਹਿਗੁਰੂ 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 ਵਾਹਿ
ਗੁਰੂ ਵਾਹਿਗੁਰੂ, ਵਾਹਿਗੁਰੂ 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 ਵਾਹਿਗੁਰੂ, ਹੇ ਗੋਬਿੰਦ, ਹੇ ਗੋਪਾਲ, ਹੇ ਦਿਆਲ ਰਾਮ, ਪ੍ਰਾਣ ਨਾਥ ਅਨਾਥ ਸਖੇ ਦੀਨ ਦਰਦ ਨਿਵਾਰ, ਹੇ ਸਮਰਾਚ ਅਗਮ ਪੂਰਨ ਮੋਹੇ ਮਯਾ, ਅੰਧ ਕੋਪ ਮਾ ਭਿਆਨ, ਨਾਨਕ ਪਾਰ ਉਤਾਰ, ਆਏ ਪ੍ਰਭ ਸਰਣਾਗਤੇ ਕਿਰਪਾ ਨਿਧ ਦਿਆਲ, ਏਕ ਅਖਰਾਰ ਮਨ ਬਸਤ ਨਾਨਕ ਹੋਤ ਨਿਹਾਲ, ਵਾਹਿਗੁਰੂ ਨਾਮ ਜਹਾਜ ਹੈ ਚੜੇ ਸੋ ਤਰੇ ਮਾਰ, ਜੋ ਸ਼ਰਧਾ ਕਰ ਸੇਮ ਦੇ ਵਾਹਿਗੁਰੂ ਵਾਹਿ ਉਤਾਰ ਨਿਹਾਲ, ਜੋ ਸ਼ਰਧਾ ਕਰ ਸੇਮ ਦੇ ਵਾਹਿਗੁਰੂ ਵਾਹਿ ਉਤਾਰ ਨਿਹਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਰਨਾਂ ਭਾਵੇ ਨਿਹਾਲ ਹੋ ਜਾਵੇ।